ਗਿਆਨਿਅੰਜਨ ਗੁਰ ਦਿਆਇ ਅਗਿਆਨ ਅੰਧੇਰ ਬਿਨਾਸ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ ਯਾਹੀ ਕੁਲ ਤੇ ਪ੍ਰਗਟ ਹੋਏ ਤਾਹੀ ਕੁਲ ਕੋ ਨਾਮ ਦਾਸ ਗੁਰਿੰਦ ਕੋ ਮੇਰੀ ਹੈ ਪ੍ਰਣਾਮ। ਪਰਮ ਸਤਿਕਾਰਯੋਗ ਹਾਜ਼ਰੀਨ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਸੱਚਖੰਡ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਗੁਰਸਿੱਖੀ ਜੀਵਨ ਦਾ ਪ੍ਰੇਮ ਅਤੇ ਪਿਆਰ ਦਾ ਸਬੂਤ ਦਿੰਦੇ ਹੋਏ ਸਭ ਮਾਈ ਭਾਈ ਪ੍ਰੇਮ ਸਤਿਕਾਰ ਨਾਲ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ। ਆਪ ਵਡਭਾਗੇ ਹੋ ਦੂਰ ਨੇੜੇ ਤੋਂ ਆਪਣੇ ਸਾਰੇ ਦੁਨਿਆਵੀ ਕਾਰੋਬਾਰ ਦੇ ਕੰਮਾਂ ਦਾ ਤਿਆਗ ਕਰਦੇ ਹੋਏ ਇਸ ਸਮੇਂ ਨੂੰ, ਇਹਨਾਂ ਸਵਾਸਾਂ ਨੂੰ, ਇਸ ਸੰਸਾਰਿਕ ਜੀਵਨ ਯਾਤਰਾ ਨੂੰ, ਇਹਨਾਂ ਕਲਯੁੱਗ ਦੀਆਂ ਘੋਰ ਭਿਆਨਕ ਘੜੀਆਂ ਨੂੰ ਸਫਲ ਕਰਨ ਦੇ ਵਾਸਤੇ ਸਾਧ ਸੰਗਤ ਦੇ ਰੂਪ 'ਚ ਬੈਠ ਕੇ ਸਾਧ ਸੰਗਤ ਦੇ ਦਰਸ਼ਨ, ਸਤਿਗੁਰੂ ਜੀ ਦਾ ਦਿੱਤਾ ਹੋਇਆ ਦਾਨ, ਪ੍ਰਾਪਤ ਕੀਤਾ ਹੋਇਆ ਨਾਮ ਸਿਮਰਨ ਕਰਨ ਦੀ ਪ੍ਰਾਪਤੀ, ਮਨ ਕਰਕੇ, ਤਨ ਕਰਕੇ, ਧਨ ਕਰਕੇ ਸੇਵਾ ਦਾ ਸੁਭਾਗ ਸਮਾਂ, ਉਪਰੰਤ ਇਹਨਾਂ ਮਨੁੱਖੀ ਮਨਾਂ ਨੂੰ ਗਿਆਨ ਦੀ ਪ੍ਰਾਪਤੀ ਕਰਕੇ ਸਫਲ ਹੋਣ ਦੇ ਵਾਸਤੇ ਗੁਰਬਾਣੀ, ਗੁਰੂ ਉਪਦੇਸ਼, ਗੁਰ ਇਤਿਹਾਸ 'ਤੇ ਵਿਚਾਰ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਜਦੋਂ ਆਪ ਗੁਰਬਾਣੀ ਨੂੰ ਸਰਵਣ ਕਰੋਗੇ, ਇਤਿਹਾਸ 'ਤੇ ਵਿਚਾਰ ਕਰੋਗੇ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਜੀ, ਮਨ ਬਣ ਗਿਆ ਸਮਾਂ ਘੋਰ ਕਲਯੁੱਗ ਦਾ ਆ ਗਿਆ ਹੈ, ਜਿਹੜੀ ਕਿ ਇਸ ਮਨੁੱਖ ਦੀ ਸ੍ਰੇਸ਼ਟ ਬੁੱਧੀ ਆ ਉਹ ਮਲੀਨ ਹੋ ਚੁੱਕੀ ਹੈ। ਇਸ ਵਾਸਤੇ ਚਾਰ ਵੇਦ, ਛੇ ਸ਼ਾਸਤਰ, ਨੌ ਵਿਆਕਰਨ, 18 ਪੁਰਾਣ, 27 ਸਿਮਰਤੀਆਂ ਦਾ ਜੋ ਤੱਤ ਹੈ ਸੁਖੈਣ ਭਾਸ਼ਾ ਦੇ ਵਿੱਚ, ਸੁਖੈਣ ਬੋਲੀ ਦੇ ਵਿੱਚ ਉਹ ਕੋਈ ਯਤਨ ਕੀਤਾ ਜਾਵੇ, ਇਸ ਆਪਣੀ ਬੁੱਧੀ ਆਪਣੇ ਮਨ ਦੇ ਅਨੁਸਾਰ, ਕਿਉਂਕਿ ਪਾਰੇ ਉਪਕਾਰ ਕੇ ਕਾਰਨੇ ਚਾਹੁਣੇ ਧਾਰੀ ਦੇ ਤਰਵਰ ਸਰਵਰ ਸੰਤ ਜਨ ਤੇ ਚੌਥੇ ਬਰਸੇ ਮੇਹ ਸਾਧ ਸੰਗਤ 'ਚ, ਜਿਹੜੇ ਤ੍ਰਿਖਤ ਹਨ ਇਹ ਵੀ ਪਰ ਉਪਕਾਰ ਕਰਦੇ ਨੇ ਸਾਧ ਸੰਗਤ 'ਚ, ਸਰਵਰ ਤਲਾਅ ਸਰੋਵਰ ਇਹ ਵੀ ਭਲਾ ਹੀ ਕਰਦੇ ਨੇ ਸਾਧ ਸੰਗਤ 'ਚ, ਸੰਤ ਜਨ ਗੁਰੂ ਪੀਰ ਸਾਧੂ ਮਹਾਤਮੀ ਪਰ ਉਪਕਾਰ ਕਰਦੇ ਨੇ ਸਾਧ ਸੰਗਤ 'ਚ, ਅਤੇ ਚੌਥਾ ਬਾਰਿਸ਼ ਬਰਸਦੀ ਇਹ ਵੀ ਪਰ ਉਪਕਾਰ ਕਰਦੀ, ਇਹਨਾਂ ਦਾ ਚੌਵਾਂ ਦਾ ਜਿਹੜਾ ਸੰਸਾਰ 'ਤੇ ਆਉਣਾ ਹੈ ਪਰ ਉਪਕਾਰ ਵਾਸਤੇ ਆਉਣਾ ਸਾਧ ਸੰਗਤ 'ਚ। ਗੁਰੂ ਪੰਚਮ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਧਰਤੀ ਨੂੰ ਭਾਗ ਲਾਉਂਦੇ ਹੋਏ ਮਨ ਬਣਾ ਲਿਆ ਸਾਧ ਸੰਗਤ, ਭਾਈ ਗੁਰਦਾਸ ਨੂੰ ਬੁਲਾਇਆ, ਕਹਿਣ ਲੱਗੇ ਭਾਈ ਗੁਰਦਾਸ ਆਹ ਸਾਡਾ ਵਿਚਾਰ ਬਣਿਆ। ਭਾਈ ਗੁਰਦਾਸ ਨੇ ਫੁੱਲ ਚੜਾਏ, ਸੱਚੇ ਪਾਤਸ਼ਾਹ ਆਪ ਸਾਰੇ ਸੰਸਾਰ ਦਾ ਭਲਾ ਕਰੋਗੇ,
ਅਥਵਾ ਆਤਮਾ ਆਪ ਜੀ ਦਾ ਇਹ ਸੰਸਾਰ 'ਤੇ ਆਗਮਨੀ ਪਰਉਪਕਾਰ ਦੇ ਵਾਸਤੇ ਹੈ। ਇਤਿਹਾਸ ਬਹੁਤ ਵਿਸ਼ਾਲ ਹੈ, ਲੰਬਾ ਹੈ, ਭਾਵ ਫਿਰ ਗੱਲ ਤੋਰੀ ਉਹਨੂੰ ਇਕੱਠਿਆਂ ਕਰਨੀ ਬੜੀ ਔਖੀ ਹੋ ਜਾਂਦੀ ਹੈ। ਇਸ ਵਾਸਤੇ ਸ਼ੋਰਟਕੱਟ ਗੱਲ ਕਰਨਾ ਪਿਆ। ਗੁਰੂ ਪੰਚਮ ਪਾਤਸ਼ਾਹ ਜੀ ਆ ਬੈਠ ਗਏ, ਪਰਦਾ ਲਾ ਲਿਆ, ਅੱਗੇ ਭਾਈ ਗੁਰਦਾਸ ਬੈਠ ਗਿਆ, ਪਰਦਾ ਲਾ ਲਿਆ, ਅੱਗੇ ਫਿਰ ਪਰਦਾ ਲਾ ਕੇ ਜਿਸ ਭਗਤ ਨੂੰ ਯਾਦ ਕਰਦੇ ਉਹ ਆ ਕੇ ਉੱਥੇ ਬੈਠ ਜਾਂਦਾ ਸਾਧਸੰਗ 'ਚ। ਜਿਸ ਅਸਥਾਨ ਦਾ ਨਾਮ ਸੱਚੇ ਪਾਤਸ਼ਾਹ ਨੇ ਪੰਚਵਟੀ ਰੱਖਿਆ ਸਾਧਸੰਗ 'ਚ, ਜਿੱਥੇ ਗੁਰਬਾਣੀ ਉਚਾਰਨ ਕੀਤੀ ਗੁਰੂ ਦੇ ਪਿਆਰੇ, ਪੰਚਵਟੀ ਤ੍ਰੇਤੇ ਯੁੱਗ 'ਚ ਹੀ ਆਉਂਦੇ ਇੱਕ ਨਾਂ ਸਾਧਸੰਗ 'ਚ, ਜਿੱਥੇ ਸ਼੍ਰੀ ਭਗਵਾਨ ਰਾਮ ਚੰਦਰ ਜੀ ਨੇ ਆਪਣੇ ਬਨਵਾਸ ਦਾ ਸਮਾਂ ਬਤੀਤ ਕੀਤਾ, ਉਹਦਾ ਨਾਮ ਹੀ ਪੰਚਵਟੀ ਸੀ। ਉੱਥੇ ਕੋਈ ਮਹੱਲ ਨਹੀਂ ਬਣਿਆ ਜਾਂ ਉੱਥੇ ਕੋਈ ਕੋਠੀ ਨਹੀਂ ਬਣੀ, ਪੰਜ ਬੋਹੜ ਦੇ ਦਰਖਤ ਨੇ ਸਾਧਸੰਗ 'ਚ, ਕੁਦਰਤ ਨੇ ਇਸ ਤਰ੍ਹਾਂ ਦੇ ਬਣਾ ਦਿੱਤੇ ਨੇ। ਉੱਥੇ ਸੂਰਜ ਦੀ ਗਰਮੀ, ਮਾੜੀ ਮੋਟੀ ਬਾਰਿਸ਼, ਹਨੇਰੀ ਤੂਫਾਨ ਤੋਂ ਉੱਥੇ ਰੱਖਿਆ ਹੋ ਸਕਦੀ, ਉਹਨੂੰ ਪੰਚਵਟੀ ਕਹਿੰਦੇ ਨੇ ਗੁਰੂ ਦੇ ਪਿਆਰੇ। ਇਸੇ ਤਰ੍ਹਾਂ ਗੁਰੂ ਪੰਚਮ ਪਾਤਸ਼ਾਹ ਜੀ ਨੇ ਉਹਦਾ ਨਾਂ ਪੰਚਵਟੀ ਰੱਖਿਆ, ਭਾਵ ਜਿਸ ਭਗਤ ਨੂੰ ਯਾਦ ਕਰਦੇ ਉਹ ਆ ਕੇ ਬੈਠ ਜਾਂਦਾ। ਸੱਚੇ ਪਾਤਸ਼ਾਹ ਹੁਕਮ ਕਰਦੇ ਭਾਈ ਬਾਣੀ ਉਚਾਰਨ ਕਰ, ਉਹ ਬਾਣੀ ਉਚਾਰਨ ਕਰਦਾ, ਭਾਈ ਗੁਰਦਾਸ ਲਿਖੀ ਜਾਂਦੇ ਸਾਧਸੰਗ 'ਚ। ਇਸੇ ਤਰ੍ਹਾਂ ਇੱਕ ਬਿਲਮੰਗਲ ਦਾਸ ਹੋਇਆ ਸਾਧਸੰਗ ਜੀ ਭਗਤ, ਜਿਹਨੂੰ ਗੁਰਬਾਣੀ 'ਚ ਸੂਰਦਾਸ ਲਿਖਿਆ ਗਿਆ। ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਨਾ, ਸੂਰਦਾਸ ਇੱਕ ਨਾਮ ਹੁੰਦਾ ਭਗਤ ਦਾ, ਉਹਨੂੰ ਸੱਦਿਆ ਸੱਚੇ ਪਾਤਸ਼ਾਹ ਜੀ ਨੇ, ਕਹਿੰਦੇ ਸੂਰਦਾਸ ਤੂੰ ਵੀ ਬਾਣੀ ਉਚਾਰਨ ਕਰ, ਸੱਤ ਭਜਨ। ਉਸਨੇ ਪੰਗਤੀ ਪੜ੍ਹੀ, ਲੱਗਾ ਲਿਖਾਣ, ਛਾਟ ਮਨ ਹਰ ਬਿਮੁੱਖਣ ਕੋ ਸੰਗ। ਜਦੋਂ ਇੰਨਾ ਉਚਾਰਨ ਕੀਤਾ ਤੇ ਮਸਤਾਨਾ ਹੋ ਗਿਆ ਸਾਧਸੰਗ 'ਚ, ਇਹ ਮਨ ਜਿਹੜੇ ਨਾਮ ਤੋਂ, ਗੁਰਬਾਣੀ ਤੋਂ, ਗੁਰੂ ਤੋਂ, ਸਤਿਗੁਰੂ ਤੋਂ, ਅਕਾਲ ਪੁਰਖ ਤੋਂ ਬੇਮੁੱਖ ਕਰਨ, ਉਹਨਾਂ ਸੰਗ ਛੱਡ ਦੇ, ਸੰਗਤ ਨਾ ਕਰਿਆ ਕਰ ਉਹਨਾਂ ਦੀ ਸਾਧਸੰਗ 'ਚ। ਜਦੋਂ ਇਹ ਮਨ ਦੀ ਅਵਸਥਾ ਚਲੀ ਗਈ, ਮਸਤਾਨਾ ਹੋ ਗਿਆ ਸਾਧਸੰਗ 'ਚ। ਅੱਗੇ ਲਿਖਿਆ ਮਹੱਲਾ ਪੰਜਵਾਂ। ਇਸ ਸ਼ਬਦ ਨੂੰ ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪ ਹੀ ਪੂਰਾ ਕੀਤਾ ਸਾਧਸੰਗ 'ਚ, ਆਪ ਪੂਰਾ ਕੀਤਾ। ਜਦੋਂ ਇਸ ਮਹਾਤਮਾ ਬਿਲਮੰਗਲ ਦਾਸ ਨੇ, ਸੂਰਦਾਸ ਨੇ ਬੰਦਗੀ ਕੀਤੀ, ਤਪ ਤਪ ਕਰਦਾ ਸੀ ਪਿਆ, ਅਤੇ ਭਗਵਾਨ ਦੇ ਦਰਸ਼ਨ ਹੋਏ, ਸ਼੍ਰੀ ਭਗਵਾਨ ਕ੍ਰਿਸ਼ਨ ਦਰਸ਼ਨ ਹੋਏ ਸਾਧਸੰਗ 'ਚ। ਉਹ ਜਿਹੜਾ ਨੇਤਰਾਂ ਤੋਂ ਅੰਨਾ ਸੀ ਨਾ, ਉਹ ਨੇਤਰ ਖੁੱਲ੍ਹ ਗਏ। ਜਦੋਂ ਨੇਤਰ ਖੁੱਲ੍ਹ ਗਏ ਤਾਂ ਬੜਾ ਆਨੰਦ ਵੱਜ ਗਿਆ, ਭਗਵਾਨ ਇਹਦੀ ਤਪੱਸਿਆ 'ਤੇ ਬੜੇ ਪ੍ਰਸੰਨ, ਕਹਿੰਦੇ ਸੂਰਦਾਸ ਮੰਗ ਲੈ ਜੋ ਮੰਗਣੀ ਸਾਧਸੰਗ 'ਚ, ਮੰਗ ਲੈ ਜੋ ਮੰਗਣੀ। ਸੂਰਦਾਸ ਕਹਿੰਦਾ ਭਗਵਾਨ ਜੇ ਤੁਸੀਂ ਮੇਰੇ 'ਤੇ ਪ੍ਰਸੰਨ ਹੋਇਓ ਨਾ, ਮੇਰੇ ਦੋਵੇਂ ਨੇਤਰ ਬੰਦ ਕਰ ਦਿਓ। ਭਗਵਾਨ ਕਹਿੰਦੇ ਸੂਰਦਾਸ ਭਗਤ ਜੀ, ਇਹ ਤਾਂ ਦੁਨੀਆਦਾਰ ਦੇ ਲੋਕਾਂ ਦਾ ਖਾਣ ਹੈ ਭਈ, ਕੰਨ ਗਏ ਅਤੇ ਰਾਗ ਗਿਆ, ਦੰਦ ਗਏ ਅਤੇ ਸਵਾਦ ਗਿਆ, ਨੇਤਰ ਗਏ ਅਤੇ ਜਾਣ ਗਿਆ, ਅਤੇ ਤੂੰ ਕਹਿੰਦਾ ਮੇਰੇ ਦੋਵੇਂ ਨੇਤਰ ਬੰਦ ਕਰ ਦਿਓ। ਕਹਿੰਦਾ ਹਾਂ ਭਗਵਾਨ, ਦੋਵੇਂ ਨੇਤਰ ਬੰਦ ਕਰ ਦਿਓ। ਇਹ ਕਿਉਂ? ਅਖੇ ਇਸ ਸੰਸਾਰ ਦੇ ਵਿੱਚ ਫਸਾਦ ਦੀ ਜੜ੍ਹ ਮਨੁੱਖ ਦੀ ਅੱਖ ਹੈ ਸਾਧਸੰਗ 'ਚ। ਓਹੋ ਓਹੋ
ਪਹਿਲਾਂ ਕਿਸੇ ਨੂੰ ਪਸੰਦ ਕਰਦੀ ਹੈ, ਫਿਰ ਉਹਨੂੰ ਤੋੜ ਮੁੜਨ ਦਾ ਯਤਨ ਕਰਦੀ ਹੈ। ਇਸ ਵਾਸਤੇ ਸੰਸਾਰ 'ਚ ਜਿਸ ਮਨੁੱਖ ਨੇ ਆਪਣੀ ਅੱਖ ਨੂੰ ਕੰਟਰੋਲ ਕਰਨ, ਸਾਰੇ ਸੰਸਾਰ ਨੂੰ ਕੰਟਰੋਲ ਕਰ ਲਿਆ। ਸਾਧਸੰਗ ਵਿੱਚ ਮੇਰੇ ਨੇਤਰ ਬੰਦ ਕਰ ਦਿਓ, ਕਹਿੰਦੇ ਤਥਾਸਤੂ ਤਥਾਸਤੂ। ਸਾਧਸੰਗ ਵਿੱਚ ਨੇਤਰ ਬੰਦ ਹੋ ਕੇ ਗੁਰੂ ਦੇ ਪਿਆਰਿਓ, ਇਸ ਪਿਆਰ ਦੇ ਵਿੱਚ, ਇਸ ਪ੍ਰੇਮ ਦੇ ਵਿੱਚ, ਇਸ ਵੈਰਾਗ ਦੇ ਵਿੱਚ ਸੂਰਦਾਸ ਨੇ ਫਿਰ 500 ਵਿਸ਼ਨ ਪਦਾ ਉਚਾਰਨ ਕੀਤਾ। ਸਾਧਸੰਗ ਵਿੱਚ ਇਹ ਆਪ ਆਪਣੀ ਲਗਨ ਹੈ ਗੁਰੂ ਦੇ ਪਿਆਰਿਓ। ਅੱਜ ਜਿਵੇਂ ਤੁਸੀਂ ਵੇਖਦੇ ਨਾ, ਆਪਣੇ ਬਜ਼ੁਰਗ ਗਿਆਨੀ ਸੰਤ ਤੇਜਾ ਸਿੰਘ ਜੀ ਨੇ ਕਿੰਨਾ ਕੁ ਗੁਰੂ ਦੇ ਪਿਆਰੇ ਇਤਿਹਾਸ ਨੂੰ ਇਕੱਠਾ ਕੀਤਾ ਸਾਧਸੰਗ ਵਿੱਚ। ਕਿੰਨਾ ਚਿਰ ਲੱਗਾ ਹੋਏਗਾ, ਕਿੰਨਾ ਧਨ ਲੱਗਾ ਹੋਏਗਾ, ਕਿੰਨੀ ਮਿਹਨਤ ਕੀਤੀ ਹੋਈ, ਹਿਸਾਬ ਤੋਂ ਲਾਓ ਤੁਸੀਂ ਇਸ ਗੱਲ ਦਾ। ਸਾਧਸੰਗ ਵਿੱਚ ਜਦੋਂ ਇਸ ਮਾਰਗ 'ਤੇ ਮਨੁੱਖ ਤੁਰਦਾ, ਫਿਰ ਉਹਨੂੰ ਪਤਾ, ਦੂਜੇ ਨੂੰ ਪਤਾ ਨਹੀਂ ਇਸ ਗੱਲ ਦਾ ਗੁਰੂ ਦੇ ਪਿਆਰੇ, ਦੂਜੇ ਨੂੰ ਪਤਾ। ਜਦੋਂ ਆਸ਼ਕ ਬਣ ਜਾਂਦਾ ਮਨੁੱਖ ਸਾਧਸੰਗ ਵਿੱਚ, ਇਸ਼ਕ ਲੱਗ ਜਾਂਦਾ ਸਾਧਸੰਗ ਵਿੱਚ। ਇਸ ਨੇ ਫਿਰ 500 ਵਿਸ਼ਨ ਪਦਾ ਉਚਾਰਨ ਕੀਤਾ। ਉਸ 500 ਵਿਸ਼ਨ ਪਦ ਇੱਕ ਵਿਸ਼ਨ ਪਦ ਮੈਂ ਤੁਹਾਡੇ ਅੱਗੇ ਰੱਖਣ ਲੱਗਾ। ਸਾਧਸੰਗ ਵਿੱਚ ਮਹਾਤਮਾ ਸੂਰਦਾਸ ਜੀ ਕਹਿੰਦੇ ਨੇ, ਹਰ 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 ਸਿਮਰਨ ਕਰੋ, ਹਰ ਕਾ ਨਾਮ ਹਿਰਦੇ ਸ਼ੁੱਧ ਧਰੋ, ਐ ਭਾਈ ਸਤਸੰਗ ਵਿੱਚ ਆਉਣ ਵਾਲੇ ਉਹ ਸਤਸੰਗੀਓ, ਹਰ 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 ਸਿਮਰਨ ਕਰੋ ਸਾਧਸੰਗ ਵਿੱਚ। ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਸਿਮਰਨ ਕਰੋ ਸਾਧਸੰਗ ਵਿੱਚ। ਹੁਣੇ ਆਪ ਜੀ ਨੇ ਅਕਾਲ ਪੁਰਖ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਭਾਜ ਪਾਵਨ ਪੁੱਤਰ ਸੰਸਰਨ ਕੀਤਾ ਹੈ ਵੀ ਜਿਸ ਦਿਨ ਬੱਚੀ ਬੱਚੇ ਦਾ ਜਨਮ ਹੁੰਦਾ ਹੈ, ਮਾਤਾ ਪਿਤਾ ਉਹ ਦਿਨ ਵਿੱਚ ਉਹ ਤੋਂ ਸਿਮਰਨ ਕਰਨਾ ਸ਼ੁਰੂ ਕਰਨ ਸਾਧਸੰਗ ਵਿੱਚ। ਬੱਲੇ ਬੱਲੇ ਇਹਦੀ ਬਰੀਕੀ 'ਤੇ ਲੈ ਗਏ ਸਾਧਗੁਰੂ ਸੱਚੇ ਪਾਤਸ਼ਾਹ ਸਾਧਸੰਗ ਵਿੱਚ। ਅਥਵਾ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਉਪਦੇਸ਼, ਜਦੋਂ ਇਸ ਬੱਚੀ ਬੱਚੇ ਦਾ ਜਨਮ ਹੁੰਦਾ ਹੈ, ਉਹਦੇ ਕੰਨ 'ਚ ਉਹਦੇ ਗੁਰਮੰਤਰ ਦੇ ਦਿਓ ਸਾਧਸੰਗ ਵਿੱਚ। ਸ਼ਰਤ ਇਹ ਹੈ, ਜਿਹੜਾ ਗੁਰਮੰਤਰ ਦੇਣ ਵਾਲਾ ਉਹਨੇ ਗੁਰਮੰਤਰ ਲਿਆ ਹੋਵੇ ਕਿਸੇ ਕੋਲੋਂ ਸਾਧਸੰਗ ਵਿੱਚ, ਉਹਨੇ ਗੁਰਮੰਤਰ ਲਿਆ ਹੋਵੇ ਗੁਰੂ ਦੇ ਪਿਆਰੇ, ਭਾਵੇਂ ਔਰਤ ਹੈ ਅਤੇ ਭਾਵੇਂ ਕੋਈ ਵੀ ਉਸ ਟਾਈਮ 'ਤੇ ਸਹਾਇਕ ਜੀ ਹੈ ਜੋ ਬੱਚੇ ਜਨਮ ਦਿੰਦੀ ਹੈ, ਕੋਈ ਵੀ ਸਹਾਇਕ ਔਰਤ ਹੈ, ਉਹਨੂੰ ਉਦੋਂ ਉਹਨੂੰ ਗੁਰਮੁਖ ਦੇ ਦਿਓ ਸਾਧਸੰਗ ਵਿੱਚ। ਕਿਉਂ? ਪਤਾ ਨਹੀਂ ਉਸ ਬੱਚੇ ਨੇ ਸੰਸਾਰ ਦੇ ਵਿੱਚ ਮਾਤਰੁਖ 'ਤੇ ਘੰਟਾ ਰਹਿਣਾ, ਦੋ ਰਹਿਣਾ, ਦਿਹਾੜੀ ਰਹਿਣਾ, ਮਹੀਨਾ ਰਹਿਣਾ, ਸਾਲ ਰਹਿਣਾ, ਕਿ ਕਿੰਨਾ 'ਚ ਸੰਸਾਰ 'ਚ ਬਤੀਤ ਕੀਤਾ ਜੀਵਨ ਆਪਣਾ। ਜੇ ਉਹਦੀ ਉਦੋਂ ਹੀ ਮੌਤ ਹੋਈ, ਉਹਦਾ ਗਰਭ 'ਚ ਨੂੰ ਸਫਲ ਹੋ ਜਾਏਗੀ ਸਾਧਸੰਗ ਦੀ ਗੁਰੂ ਦੇ ਪਿਆਰੇ। ਇਹ ਗੁਰੂ ਨਾਨਕ ਦਾ ਮਤ ਸਾਧਸੰਗ ਵਿੱਚ। ਜਦੋਂ ਤੁਸੀਂ ਕੁਰਾਨ ਸ਼ਰੀਫ ਨੂੰ ਪੜ੍ਹੋਗੇ, ਮੁਹੰਮਦ ਸਾਹਿਬ ਕਹਿੰਦੇ ਨੇ, ਜਦੋਂ ਇਸ ਬੱਚੀ ਬੱਚੇ ਦਾ ਜਨਮ ਹੁੰਦਾ, ਉਹਦੇ ਕੰਨ 'ਚ ਉਦੋਂ ਹੀ ਬਾਂਗ ਦੇ ਦਿਓ ਸਾਧਸੰਗ ਵਿੱਚ, ਉਦੋਂ ਹੀ ਬਾਂਗ ਦੇ ਦਿਓ। ਕੀ ਭਾਵ? ਜਿਹੜਾ ਤਾਂ ਗੁਰੂ ਨਾਨਕ ਦਾ ਉਪਦੇਸ਼ ਸੁਣਿਆ, 100 ਸਿਆਣੇ ਇੱਕੋ ਮਤ ਅਤੇ ਮੂਰਖ ਆਪੋ ਆਪਣੀ ਸਾਧਸੰਗ ਵਿੱਚ, ਇੱਕੋ ਹੀ ਮਤ ਸਾਧਸੰਗ ਵਿੱਚ। ਇਸ ਵਾਸਤੇ ਸਾਰੇ ਸੱਜਣਾਂ ਦੇ ਚਰਨਾਂ 'ਚ ਪ੍ਰਾਰਥਨਾ, ਨਿਹਫਲ ਮਨੁੱਖ ਜਪੈ ਨਹੀਂ ਨਾਮ,
ਇਹ ਕਿਸੇ ਵੀ ਕੰਮ ਨਹੀਂ ਸਾਧਸੰਗ 'ਚ ਜੇ ਤੁਸੀਂ ਭਗਵਾਨ ਦਾ ਸਿਮਰ ਨਹੀਂ ਕਰਦੇ, ਸਾਧ ਨਾਮ ਨਹੀਂ ਜਪਦੇ ਗੁਰੂ ਦੇ ਪਿਆਰੇ ਹੋ। ਇਸ ਵਾਸਤੇ ਮਹਾਤਮਾ ਸੂਰਦਾਸ ਜੀ ਕਹਿੰਦੇ ਨੇ ਹਰ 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 ਸਿਮਰਨ ਕਰੋ ਸਾਧਸੰਗ 'ਚ, ਅਤੇ ਕਰੋ ਕਿਸ ਤਰ੍ਹਾਂ ਹਰ ਕਾ ਨਾਮ ਹਿਰਦੇ ਸ਼ੁੱਧ ਧਰੋ, ਆਪਣੇ ਅੰਤਸ਼ਕਰਨ ਨੂੰ ਸ਼ੁੱਧ ਕਰਕੇ ਸਾਧਸੰਗ 'ਚ ਸ਼ੁੱਧ ਕਰਕੇ। ਜਿਹੜਾ ਭਾਂਡਾ ਭਰਿਆ ਕੁਝ ਦੂਜੀ ਚੀਜ਼ ਪਾ ਲਓਗੇ ਉਹਦੇ ਵਿੱਚ, ਕੁਝ ਪੈਣੀ ਨਹੀਂ, ਪਹਿਲੀ ਚੀਜ਼ ਕੱਢਣੀ ਪਵੇਗੀ ਸਾਧਸੰਗ 'ਚ। ਜੇ ਤੁਸੀਂ ਇੱਕ ਗਲਾਸ ਹੈ ਤੁਹਾਡੇ ਪਾਸ ਜਾਂ ਕੋਈ ਹੋਰ ਬਰਤਨ ਹੈ ਉਹ ਪਾਣੀ ਨਾਲ ਭਰਿਆ, ਤੁਸੀਂ ਜੋ ਦੁੱਧ ਪਾਉਣਾ ਕਿਵੇਂ ਪਾ ਲਓਗੇ? ਪਹਿਲਾਂ ਉਹਨੂੰ ਖਾਲੀ ਕਰੋਗੇ ਸਾਧਸੰਗ 'ਚ, ਦੁੱਧ ਫਿਰ ਪੈਣੋ 'ਚ ਗੁਰੂ ਦੇ ਪਿਆਰੇ ਹੋ। ਇਹ ਜਿਹੜਾ ਅੰਤਸ਼ਕਰਨ ਹੈ, ਜੇ ਨਿੰਦਿਆ ਚੁਗਲੀ ਈਰਖਾ ਦੁਬਦਾ ਵਿਸ਼ੇ ਵਿਕਾਰ ਹੇਰਾ ਫੇਰੀ ਵਾਲ ਛਲ ਠੱਗੀ ਚੁਰ ਨਾ ਭਰਕਤ ਹੈ, ਇਹ ਗੰਦ ਨਾ ਭਰਕਤ ਹੈ, ਇਹ 'ਚ ਕਿਵੇਂ ਅੰਮ੍ਰਿਤ ਪਾਓ ਤੁਸੀਂ ਸਾਧਸੰਗ 'ਚ ਕਿਵੇਂ ਪਾਓਗੇ? ਗੁਰੂ ਸਾਹਿਬਾਂ ਨੇ ਗੁਰਬਾਣੀ 'ਚ ਉਪਦੇਸ਼ ਦਿੱਤਾ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੁੱਧ ਹੈ ਕੋ ਜਾਵੋ। ਜੇ ਤੁਸੀਂ ਇੱਕ ਬਰਤਨ 'ਚ ਦੁੱਧ ਪਾਉਣਾ ਹੈ, ਪਹਿਲਾਂ ਉਸ ਬਰਤਨ ਨੂੰ ਸਾਫ਼ ਕਰਨਾ ਪਵੇਗਾ। ਜੇ ਤੁਸੀਂ ਸਾਫ਼ ਨਾ ਕੀਤਾ, ਦੁੱਧ ਨੇ ਫੁੱਟ ਜਾਣਾ, ਨਾ ਉਹਦਾ ਦਹੀਂ ਬਣਨਾ, ਨਾ ਘਿਓ ਨਿਕਲਣਾ, ਨਾ ਮੱਖਣ ਬਣਨਾ, ਨਾ ਉਹ ਲੱਸੀ ਨਹੀਂ ਸਵਾਦ ਆਉਣਾ ਸਾਧਸੰਗ 'ਚ, ਕੁਛ ਵੀ ਨਹੀਂ ਬਣਨਾ, ਤੁਹਾਡੀ ਮਿਹਨਤ ਵਿਰਥ ਚਲੀ ਜਾਏਗੀ ਗੁਰੂ ਦੇ ਪਿਆਰੇ। ਇਸ ਵਾਸਤੇ ਸਰੀਰ ਭਾਂਡ ਨੂੰ ਅੰਤਸ਼ਕਰ ਨੂੰ ਧੋਵੋ, ਇਹਨੂੰ ਸਾਫ਼ ਕਰੋ। ਕਹਿੰਦੇ ਨੇ ਹਰ ਕਾ ਨਾਮ ਹਿਰਦੇ ਸ਼ੁੱਧ ਧਰੋ, ਇਹਨੂੰ ਸ਼ੁੱਧ ਕਰੋ ਸਾਧਸੰਗ 'ਚ, ਸ਼ੁੱਧ ਕਰੋ ਗੁਰੂ ਦੇ ਪਿਆਰੇ। ਹਰ ਕੀ ਕਥਾ ਹੋਤ ਹੈ ਜਾਂ ਗੰਗਾ ਹੂ ਚਲ ਆਵਤ ਤਾਂ। ਲਓ ਭਾਈ ਗੁਰਮੁਖੋ, ਜਿੱਥੇ ਹਰੀ ਪਰਮੇਸ਼ਰ ਦੀ ਕਥਾ ਹੁੰਦੀ ਹੈ, ਜਿੱਥੇ ਗੁਰੂ ਦਾ ਜਸ ਹੁੰਦਾ ਹੈ, ਜਿਹੜਾ ਕਿ ਪਾਵਣ ਪਵਿੱਤਰ ਤੀਰਥ ਗੰਗਾ, ਉਹਦਾ ਉੱਥੇ ਆ ਕੇ ਵਾਸਾ ਹੋ ਜਾਂਦਾ ਸਾਧਸੰਗ 'ਚ, ਉਹਦਾ ਆ ਕੇ ਵਾਸਾ ਹੋ ਜਾਂਦਾ ਗੁਰੂ ਦੇ ਪਿਆਰੇ। ਬੜਾ ਗੰਗਾ ਪਾਵਣ ਪਵਿੱਤਰ ਤੀਰਥ ਹੈ ਸੰਸਾਰ ਅਤੇ ਸਾਧਸੰਗ 'ਚ, ਜਿੱਥੇ ਪੰਜ ਛੇ ਕੁੱਲਾਂ ਲੱਗ ਗਈਆਂ ਲਿਆਉਣ ਵਾਸਤੇ ਗੁਰੂ ਦੇ ਪਿਆਰੇ। ਔਰ ਹਜ਼ੂਰ ਪਾਚ ਕਹਿੰਦੇ ਨੇ ਗੰਗਾ ਜਲ ਗੁਰੂ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੇ, ਪੀਵਤ ਬਹੁੜ ਨਾ ਜੋਣ ਪਰਮਾਮ। ਜਿਹੜਾ ਗੰਗਾ ਦਾ ਜਲ ਛਕੇਗਾ, ਗੋਬਿੰਦ ਦਾ ਨਾਮ ਜਪੇਗਾ, ਉਹ ਭੌਂਕੇ ਜਨਮ ਅਤੇ ਮਰਨ 'ਚ ਨਹੀਂ ਆਵੇਗਾ ਸਾਧਸੰਗ 'ਚ। ਸ਼ਾਸਤਰ ਕਹਿੰਦਾ ਹੈ ਦ੍ਰਿਸ਼ਟਵਾ ਜਨਮ ਸਤੰਗ ਪਾਪੰ, ਸਨਾਤਵਾ ਜਨਮ ਸਾਹਸਾਣੀ, ਪੀਤਵਾ ਜਨਮ ਕੋਟਾਣੀ, ਪੁਨਰ ਜਨਮ ਨ ਵਿਦਿਆ ਤੇ। ਸ਼ਰਧਾ ਦੇ ਨਾਲ ਪ੍ਰੀਤ ਪ੍ਰੇਮ ਦੇ ਨਾਲ ਗੰਗਾ ਦਾ ਦਰਸ਼ਨ ਕਰਨ 100 ਜਨਮ ਦਾ ਪਾਪ ਦੂਰ ਹੋ ਜਾਂਦਾ ਸਾਧਸੰਗ 'ਚ, ਸ਼ਾਸਤਰ ਨੇ ਲਿਖਿਆ ਗੁਰੂ ਦੇ ਪਿਆਰੇ। ਦ੍ਰਿਸ਼ਟਵਾ ਜਨਮ ਸਤੰਗ ਪਾਪੰ, ਸਨਾਤਵਾ ਜਨਮ ਸਾਹਸਾਣੀ। ਸਨਾਤਵਾ ਉਸ ਗੰਗਾ 'ਚ ਇਸ਼ਨਾਨ ਕਰਨ ਦਾ 1000 ਜਨਮ ਦਾ ਪਾਪ ਦੂਰ ਜਾਂਦਾ ਸਾਧਸੰਗ, ਇਸ਼ਨਾਨ ਕਰਨ ਦਾ ਗੁਰੂ ਦੇ ਪਿਆਰੇ। ਪੀਤਵਾ ਜਨਮ ਕੋਟਾਣੀ, ਗੰਗਾ ਦਾ ਜਲ ਸ਼ਰਧਾ ਦੇ ਨਾਲ ਪ੍ਰੇਮ ਪ੍ਰਤੀਤਨਾ ਪੀਣ ਦੇ ਨਾਲ ਕਰੋੜ ਜਨਮ ਦਾ ਪਾਪ ਦੂਰ ਹੋ ਜਾਂਦਾ, ਅਥਵਾ ਮਨੁੱਖ ਜੂਨਾ ਵਿੱਚ ਹੀ ਨਹੀਂ ਹੁੰਦਾ ਸਾਧਸੰਗ 'ਚ, ਜੂਨਾ ਵਿੱਚ ਨਹੀਂ ਹੁੰਦਾ ਗੁਰੂ ਦੇ ਪਿਆਰੇ। ਜਿੱਥੇ ਤੁਸੀਂ ਪਰਮੇਸ਼ਰ ਦਾ ਜਸ ਕਰਦੇ ਹੋ, ਪਰਮੇਸ਼ਰ ਦੀ ਸਿਫਤ ਕਰਦੇ ਹੋ, ਕਥਾ ਕੀਰਤਨ ਕਰਦੇ ਹੋ, ਸਤਸੰਗ ਕਰਦੇ ਹੋ, ਉੱਥੇ ਆ ਕੇ ਗੰਗਾ ਤੀਰਥ ਦਾ ਇਸ ਪਾਵਣ ਪਵਿੱਤਰ ਤੀਰਥ ਉੱਥੇ ਵਾਸਾ ਹੋ ਜਾਂਦਾ ਸਾਧਸੰਗ 'ਚ।
ਜਮਨਾ ਸਿੰਧ ਸੁਰਸਤੀ ਆਵੇ ਗੋਦਾਵਰੀ ਜੀ ਬਿਲੰਬ ਨ ਲਾਵੇ ਪਵਨ ਪਵਿੱਤਰ ਜਮਨਾ ਗੋਦਾਵਰੀ ਸਰਸਤੀ ਸਾਧਸੰਗ ਵਿੱਚ ਜਿੱਥੇ ਸਤਸੰਗ ਹੁੰਦਾ ਜਿੱਥੇ ਪਰਮੇਸ਼ਰ ਦੀ ਕਥਾ ਕਰਦੇ ਹੋ ਉਹਦਾ ਵਾਸਾ ਹੋ ਜਾਂਦਾ ਸਾਧਸੰਗ ਵਿੱਚ ਸਭ ਤੀਰਥ ਕੋ ਵਾਸ ਹੋਏ ਤਾਂ ਸੂਰ ਹਰੀ ਕਥਾ ਹੋਤ ਹੈ ਜਾਂ ਇਹਨਾਂ ਦਾ ਹੀ ਨਹੀਂ ਅਠਾਠਾਂ ਤੀਰਥਾਂ ਦਾ ਸਾਧਸੰਗ ਵਿੱਚ ਜਿੱਥੇ ਅਠਾਠਾਂ ਤੀਰਥ ਵਾਸਾ ਜਿੱਥੇ ਤੁਸੀਂ ਬੈਠੇ ਹੋ ਸਾਧਸੰਗ ਵਿੱਚ ਸਤਸੰਗ ਦੇ ਵਿੱਚ ਅਠਾਠਾਂ ਦਿਨ ਨਿਵਾਸ ਗੁਰੂ ਦੇ ਪਿਆਰੇ ਹੋ 999 ਤੀਰਥ ਦੁਨੀਆਂ 'ਚ ਸਾਧਸੰਗ 'ਚ ਅਰਜਨ ਨੇ ਭਗਵਾਨ ਕ੍ਰਿਸ਼ਨ ਜੀ ਕੋ ਪ੍ਰਾਰਥਨਾ ਕੀਤੀ ਭਗਵਾਨ 999 ਤੀਰਥ ਬਹੁਤ ਹੈ ਉਹਦਾ ਯਾਤਰਾ ਕਰਨ ਲੱਗੇ ਕਿੰਨਾ ਕੁ ਧਨ ਚਾਹੀਦਾ ਕਿੰਨਾ ਸਮਾਂ ਚਾਹੀਦਾ ਫਿਰ ਤੀਰਥ ਯਾਤਰਾ ਹੋਵੇ ਅਤੇ ਜੇ ਸਾਰੀ ਯਾਤਰਾ ਤਾਂ ਫਿਰ ਕੰਮ ਤਾਂ ਅਧੂਰਾ ਰਿਹਾ ਨਾ ਫਿਰ ਕੰਮ ਤਾਂ ਅਧੂਰਾ ਜੇ ਸਾਰੀ ਯਾਤਰਾ ਨਾ ਹੋ ਸਕੇ 999 ਤਾਂ ਫਿਰ ਕੰਮ ਤਾਂ ਨਾ ਯਾਤਰਾ ਪੂਰੀ ਤਾਂ ਨਾ ਸਾਰੇ ਤੀਰਥਾਂ ਦੀ ਹੋ ਸਕੇ ਭਗਵਾਨ ਜੀ ਨੇ ਗੁਰਖ 'ਚ ਲੈ ਲਿਆ ਸਾਧਸੰਗ ਕਹਿੰਦੇ ਅਰਜਨ ਤੂੰ ਸਾਰੇ ਸੰਸਾਰ ਦਾ ਬੜਾ ਭਲਾ ਕੀਤਾ ਸਾਧਸੰਗ 'ਚ ਪਰਮੇਸ਼ਰ ਦੀਆਂ ਖੁਸ਼ੀਆਂ ਬੜੀਆਂ ਬੇਨਤ ਨੇ ਸਾਧਸੰਗ 'ਚ ਤੂੰ ਸਾਰੇ ਸੰਸਾਰ ਦਾ ਭਲਾ ਕਰਤਾ ਭਗਵਾਨ ਕਹਿੰਦੇ ਅਰਜਨ ਹੁਣ ਮੈਂ ਅਠਾਠਾਂ ਤੀਰਥਾਂ ਨੂੰ ਮਾਨਤਾ ਦਿੰਦਾ ਜਿਹੜਾ ਅਠਾਠਾਂ ਤੀਰਥਾਂ ਇਸ਼ਨਾਨ ਕਰ ਲਏਗਾ ਉਹ 999 ਤੀਰਥ ਇਸ਼ਨਾਨ ਕਰ ਲਏਗਾ ਸਾਧਸੰਗ ਉਹਨੂੰ ਫਲ ਇੱਥੇ ਹੀ ਮਿਲ ਜਾਵੇਗੀ ਗੁਰੂ ਦੇ ਪਿਆਰਿਓ ਇਸ ਵਾਸਤੇ ਗੁਰਬਾਣੀ 'ਚ 68 ਤੀਰਥ ਸਗਲ ਪੁੰਨ ਜੀਆ ਦਇਆ ਪ੍ਰਵਾਨ ਤੁਸੀਂ ਗੁਰਬਾਣੀ ਨੇ ਅਠਾਠਾਂ ਤੀਰਥਾਂ ਨੂੰ ਮਾਨਤਾ ਦੇ ਦਿੱਤੀ ਸਾਧਸੰਗ 'ਚ ਭਗਵਾਨ ਕ੍ਰਿਸ਼ਨ ਦੀ ਦੇਣ ਹੈ ਗੁਰੂ ਦੇ ਪਿਆਰਿਓ ਸਭ ਤੀਰਥ ਕੋ ਵਾਸ ਹੋਏ ਤਾਂ ਸੂਰ ਹਰੀ ਕਥਾ ਹੋਤ ਹੈ ਜਹਾਂ ਮਹਾਤਮਾ ਸੂਰਦਾਸ ਕਹਿੰਦਾ ਪਿਆ ਜਿੱਥੇ ਹਰੀ ਪਰਮੇਸ਼ਰ ਦੀ ਕਥਾ ਹੁੰਦੀ ਹੈ ਸਾਧਸੰਗ 'ਚ ਇੰਨਾ ਉਹਦਾ ਉਸ ਸਥਾਨ ਦਾ ਇੰਨੀ ਮਹਾਨਤਾ ਇੰਨੀ ਗੁਰੂ ਦੇ ਪਿਆਰਿਓ ਉਹਦੀ ਪ੍ਰਭਤਾ ਹੁੰਦੀ ਹੈ ਸਾਧਸੰਗ 'ਚ ਹਜ਼ੂਰ ਪਾਤਸ਼ਾਹ ਗੁਰਬਾਣੀ ਕਹਿੰਦੇ ਨੇ ਸੁਣਿਆ ਸੱਤ ਸੰਤੋਖ ਗਿਆਨ ਸੁਣਿਆ ਅੱਠ ਸੱਠ ਕਾ ਇਸ਼ਨਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣੈ ਲਾਗੈ ਸਹਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸਾਧਸੰਗ 'ਚ ਸੁਣਨ ਦੇ ਨਾਲ ਸੱਚ ਦੀ ਪ੍ਰਾਪਤੀ ਹੁੰਦੀ ਜਿਹੜਾ ਸੱਤ ਸ਼ਬਦ ਹੈ ਇਹ ਫਾਰਸੀ ਦਾ ਸ਼ਬਦ ਹੈ ਸਾਧਸੰਗ 'ਚ ਇਹਦਾ ਅਰਥ ਹੈ ਸੱਚ ਸੱਚ ਸਾਧਸੰਗ 'ਚ ਸੰਤੋਖ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਸਾਧਸੰਗ 'ਚ ਐੜ ਤੁਸੀਂ ਬੈਠੇ ਹੋ ਸ਼ਰਧਾ ਦੇ ਨਾਲ ਪ੍ਰੇਮ ਪ੍ਰਤੀਤ ਦੇ ਨਾਲ ਜੇ ਗੁਰੂ ਨਾਨਕ ਦਾ ਉਪਦੇਸ਼ ਸੱਚਾ ਗੁਰਬਾਣੀ ਸੱਚੀ ਹੈ ਅਤੇ ਅਠਾਠਾਂ ਤੀਰਥਾਂ ਦਾ ਫਲ ਹੈ ਸਾਧਸੰਗ ਤੁਹਾਡਾ ਗੁਰੂ ਦੇ ਪਿਆਰੇ ਹਿਸਾਬ ਲਾ ਲਿਓ ਸੀ ਗੱਲ ਦਾ ਐਵੇਂ ਨਹੀਂ ਸਾਧੂ ਮਹਾਤਮਾ ਗੁਰੂ ਪੇ ਉਪਦੇਸ਼ ਕਰਦੇ ਪਏ ਭਾਈ ਸਾਧਸੰਗ 'ਚ ਆਇਆ ਕਰੋ ਸਾਧਸੰਗ 'ਚ ਦਾਸ ਪ੍ਰਾਰਥਨਾ ਕਰਦਾ ਆਪ ਅਠਾਠਾਂ ਤੀਰਥਾਂ ਦੇ ਇਸ਼ਨਾਨ ਲੱਗੇ ਕਰਨ ਅੱਜ ਦਾ ਮੇਰਾ ਪ੍ਰਕਰਨ ਹੈ ਕਹਿੰਦੇ ਨੇ ਕਿਣਕਾ ਇੱਕ ਜਿਸ ਜੀਆ ਵਸਾਵੈ
ਤਾਂ ਕਿ ਮਹਿਮਾ ਗਣੀ ਨਾ ਆਵੇ ਸਾਧਸੰਗ ਵਿੱਚ। ਸਾਰਾ ਨਹੀਂ, ਕਿਣਕਾ ਰਤੀ ਜਿੰਨਾ, ਥੋੜ੍ਹਾ ਜਿੰਨਾ। ਜੇ ਇਹਨਾਂ ਹੀ ਵੱਸ ਜਾਵੇ ਅੰਦਰ ਉੱਤੇ ਅਮਲ ਕਰ ਲਵੇ, ਲੋਕ ਗੁਰੂ ਦਾ ਪਲਾ ਹੋ ਜਾਂਦਾ ਸਾਧਸੰਗ ਵਿੱਚ। ਸੁਣੋ, ਤੁਹਾਡਾ ਇਤਿਹਾਸ ਮੈਂ ਇੱਕ ਐਗਜ਼ਾਮਪਲ ਦੇਣ ਲੱਗਾ। ਸਾਧਸੰਗ ਵਿੱਚ ਇੱਕ ਸ਼ਾਹੂਕਾਰ, ਅੱਜ ਇਸ ਤਰ੍ਹਾਂ ਤੁਸੀਂ ਆਨੰਦ ਮਾਣਦੇ ਹੋ ਨਾ ਭਾਈ, ਇਸ ਤਰ੍ਹਾਂ ਰੋਜ਼ ਹੀ ਸਾਧਸੰਗ ਜਾਇਆ ਕਰਦਾ ਸੀ, ਸਾਧਸੰਗ ਜਾਇਆ ਕਰਦਾ ਸੀ। ਸਮਾਂ ਬਤੀਤ ਹੁੰਦਾ ਪਿਆ, ਜੀਵਨ ਬਤੀਤ ਹੁੰਦਾ ਪਿਆ ਸਾਧਸੰਗ ਵਿੱਚ। ਸਮਾਂ ਬਤੀਤ ਕਰਦੇ ਕਰਦੇ ਇੱਕ ਦਿਨ ਕੁਦਰਤੀ ਕੋਈ ਰਿਸ਼ਤੇਦਾਰ ਸੰਬੰਧੀ ਆ ਗਏ। ਉਹਨਾਂ ਦਾ ਮਾਣ ਸਤਿਕਾਰ ਕਰਨ ਦੇ ਵਾਸਤੇ ਉਹਨੇ ਆਪਣੇ ਬੇਟੇ ਨੂੰ ਬੁਲਾਇਆ, ਪੁੱਤਰ ਨੂੰ ਬੁਲਾਇਆ, ਪੁੱਤ ਅੱਜ ਮਹਿਮਾਨ ਆਏ ਨੇ, ਪ੍ਰਾਹੁਣੇ ਆਏ ਨੇ, ਰਿਸ਼ਤੇਦਾਰ ਆਏ ਨੇ, ਅਤੇ ਜੇ ਹੁਣ ਕੋਈ ਆ ਜਾਏ ਤੁਸੀਂ ਕੋਲ ਨਾ ਬੈਠੋ, ਫਿਰ ਮਾਣ ਤਾਂ ਨਹੀਂ ਨਾ ਬਣਦਾ, ਕੋਈ ਸਾਧਸੰਗ ਵਿੱਚ ਸਤਿਕਾਰ ਤਾਂ ਨਹੀਂ ਬਣਦਾ। ਇਸ ਪੁੱਤ ਇਸ ਤਰ੍ਹਾਂ ਕਰ, ਮੇਰਾ ਸਾਰਾ ਜੀਵਨ ਲੰਘ ਗਿਆ ਸਤਿਸੰਗ 'ਚ, ਮੰਦਰ 'ਚ ਜਾਣ ਦੇ ਨਾਲ, ਅਤੇ ਪੁੱਤ ਮੇਰੀ ਗੈਰ ਹਾਜ਼ਰ ਨੇ ਕਿਤੇ ਲੱਗ ਜਾਵੇ, ਅਤੇ ਅੱਜ ਤੂੰ ਜਾ ਕੇ ਮੇਰਾ ਉਹ ਜਿਹੜਾ ਨਾ ਤੂੰ ਅਟੈਂਡ ਕਰ ਰਿਹਾ, ਤੂੰ ਸਤਿਸੰਗ ਜਾ ਆ, ਜਿਹੜੀ ਕਿ ਆਪਣੇ ਪਰਿਵਾਰ ਦੀ ਹਾਜ਼ਰੀ ਜਿਹੜੀ ਨਾ ਪੂਰੀ ਹੋ ਜਾਵੇ ਸਤਿਸੰਗ 'ਚ, ਅਤੇ ਮੈਂ ਆਏ ਮਹਿਮਾਨਾਂ ਦਾ ਸਤਿਕਾਰ ਕਰਨਾ। ਕਹਿੰਦੇ ਨੇ ਘਰ ਆਏ ਦਾ ਕਰਾ ਨਿਰਾਦਰ, ਨਾ ਉਹ ਸਿਆਣਾ ਅਤੇ ਨਾ ਉਹ ਬਹਾਦਰ ਸਾਧਸੰਗ 'ਚ। ਉਹ ਕੋਈ ਸਿਆਣਾ ਨਹੀਂ ਗੁਰਦੇ ਪਿਆਰੇ। ਸਤ ਬਚਨ ਲਓ ਜੀ, ਸ਼ਾਹੂਕਾਰ ਪਿਤਾ ਆਪਣੇ ਮਹਿਮਾਨਾਂ ਦੇ ਪਾਸ ਬੈਠ ਗਿਆ, ਪੁੱਤਰ ਸਤਸੰਗ ਚਲਾ ਗਿਆ ਸਾਧਸੰਗ 'ਚ। ਜਦੋਂ ਸਤਸੰਗ 'ਚ ਗਿਆ, ਅੱਜ ਜਿਵੇਂ ਤੁਸੀਂ ਬੈਠੇ ਹੋ, ਇਸ ਤਰ੍ਹਾਂ ਵਕਤਾ ਸਾਧੂ ਮਹਾਤਮਾ ਉਪਦੇਸ਼ਕ ਉਪਦੇਸ਼ ਪਏ ਕਰਦੇ ਸਨ। ਇਹ ਸਰੋਤਾ ਜਣੋ, ਇਸ ਸੰਸਾਰ ਦੇ ਵਿੱਚ ਗਊ ਹੈ, ਗਰੀਬ ਹੈ, ਇਸਤਰੀ ਹੈ, ਬੁੱਢਾ ਹੈ, ਬੱਚਾ ਹੈ, ਦੁਖਿਆਰਾ ਹੈ, ਗਰੀਬ ਹੈ, ਯਤੀਮ ਹੈ, ਲੋੜਵੰਦ ਹੈ, ਉਹਦੇ 'ਤੇ ਰਹਿਮ ਕਰਿਆ ਕਰੋ ਅਤੇ ਦਇਆ ਕਰਿਆ ਕਰੋ ਸਾਧਸੰਗ 'ਚ। ਇਹ ਧਰਮ ਹੈ। ਗੁਰੂ ਨਾਨਕ ਦਾ ਮਤ, ਨੰਗਾ ਭੁੱਖਾ ਪਿਆਸਾ ਕੋਈ ਜੋ ਦੇਖੋ ਦੁਖਿਆਰਾ, ਤਨ ਮਨ ਧਨ ਅਤੇ ਸੇਵ ਕਮਾਵੇ ਅਤੇ ਕੀ ਜਾ ਪਰ ਉਪਕਾਰਾ। ਇਹ ਗੁਰੂ ਨਾਨਕ ਦਾ ਮਿਸ਼ਨ ਹੈ ਸਾਧਸੰਗ 'ਚ। ਗੁਰੂ ਨਾਨਕ ਨੇ ਕੋਈ ਨਹੀਂ ਆਖਿਆ ਚਿੱਟੇ ਪਾਓ, ਕਾਲੇ ਪਾਓ, ਨੀਲੇ ਪਾਓ, ਪੀਲੇ ਪਾਓ, ਕੱਛ ਪਾਓ, ਕਛਹਿਰਾ ਪਾਓ, ਨਾ ਪਾਓ, ਕੇਸ ਰੱਖੋ, ਨਾ ਰੱਖੋ, ਦਾੜੀ ਰੱਖੋ, ਨਾ ਕੋਈ ਨਹੀਂ ਪਤਾ ਗੁਰੂ ਦੇ ਪਿਆਰੇ। ਗੁਰੂ ਨਾਨਕ ਨੇ ਬੜਾ ਆਪਣਾ ਮਿਸ਼ਨ ਬਣਾਇਆ ਸਾਧਸੰਗ 'ਚ। ਇਹ ਬੰਧਨਾਂ 'ਚ ਅੱਗੋਂ ਫਿਰ ਪੈਂਦੇ ਆਪਾਂ ਆਪਾਂ ਸਾਧਸੰਗ 'ਚ ਅੱਗੋਂ ਪੈਂਦੇ ਆਪਾਂ। ਉਹਦਾ ਮਿਸ਼ਨ ਕੀ? ਨੰਗਾ ਭੁੱਖਾ ਪਿਆਸਾ ਜੋ ਦੇਖੋ ਦੁਖਿਆਰਾ, ਉਹਦੀ ਸੇਵਾ ਕਰੋ ਸਾਧਸੰਗ, ਉਹਦੀ ਮਦਦ ਕਰੋ। ਜੇ ਤੁਹਾਡੇ 'ਤੇ ਪਰਮੇਸ਼ਰ ਦੀ ਕਿਰਪਾ, ਤੁਸੀਂ ਉੱਥੇ ਕਿਰਪਾ ਕਰੋ ਸਾਧਸੰਗ 'ਚ। ਥੋੜ੍ਹੀ ਥੋੜ੍ਹੀ ਆਪਾਂ ਗੱਲ ਕਰਦੇ ਤੁਰੇ ਜਾਂ, ਫਿਰ ਸਮਾਂ ਲੱਗ ਜਾਂਦਾ ਸਾਧਸੰਗ 'ਚ। ਸਾਧ ਉਪਦੇਸ਼ ਪਏ ਕਰਦੇ ਨੇ, ਸਤਸੰਗੀ ਸਰੋਤਾ ਸੁਣਦੇ ਨੇ ਪਏ ਸਾਧਸੰਗ 'ਚ, ਉਹ ਬੱਚਾ ਵੀ ਸੁਣਦਾ ਪਿਆ ਗੁਰੂ ਦੇ ਪਿਆਰੇ। ਸਤਸੰਗ ਦੀ ਸਮਾਪਤੀ ਹੋਈ, ਆਪੋ ਆਪਣੇ ਘਰਾਂ ਜਾਣਾ, ਆਪਣੇ ਆਪ ਆਪਣੇ ਘਰਾਂ ਨੂੰ, ਸਾਰੇ ਸਤਸੰਗੀ ਆਪੋ ਆਪਣੇ ਘਰਾਂ ਨੂੰ ਚਲੇ ਗਏ, ਉਹ ਬੱਚਾ ਵੀ ਚਲਾ ਗਿਆ। ਰਾਤ ਬਤੀਤ ਹੋਈ, ਦਿਨ ਚੜਿਆ, ਪਿਤਾ ਕਹਿੰਦਾ ਪੁੱਤ ਇਸ ਤਰ੍ਹਾਂ ਕਰ ਵੀ ਤੂੰ ਨਾ ਚੱਲ ਕੇ ਦੁਕਾਨ ਜਾ ਕੇ ਖੋਲ੍ਹ ਚੱਲ ਕੇ, ਅਤੇ ਮੈਂ ਇਹਨਾਂ ਨੂੰ ਜਲ ਪਾਣੀ ਛਕਾ ਕੇ ਨਾ ਰਿਸ਼ਤੇਦਾਰਾਂ ਪਰਾਉਣ ਤੋਰ ਕੇ ਮੈਂ ਆ ਜਾਂਦਾ ਫਿਰ ਸਾਧਸੰਗ 'ਚ। ਇਹ ਚਲੇ ਜਾਣਗੇ, ਮੈਂ ਫਿਰ ਆ ਜਾਂਦਾ।
ਤੂੰ ਜਾ ਕੇ ਦੁਕਾਨ ਖੋਲ੍ਹ ਚੱਲ ਕੇ। ਤੁਸੀਂ ਆਪਣੇ ਘਰਾਂ 'ਚ ਕਹਿ ਦਿੰਦੇ ਹੋ ਪੁੱਤ ਤੂੰ ਚੱਲ ਜਾ ਕੇ, ਜੇ ਜੇ ਸ਼ਾਮ ਦਾ ਟਾਈਮ ਹੋ ਜਾਵੇ ਗਾਹਕ ਆਉਣੇ ਘੱਟ ਹੋ ਜਾਣ ਤਾਂ ਕਿਸੇ ਤੂੰ ਬੈਠ ਜਾ ਅਤੇ ਮੈਂ ਚੱਲਣਾ ਅਤੇ ਤੂੰ ਦੁਕਾਨ ਵਧਾ ਕੇ ਬੰਦ ਕਰਕੇ ਆ ਜਾਈ ਸਤਸੰਗ 'ਚ, ਆਪਾਂ ਘਰਾਂ 'ਚ ਕਰ ਲੈਂਦੇ ਹਾਂ। ਸੱਤ ਬਚਨ ਲਓ ਸਤਸੰਗ ਜੀ, ਬੱਚੇ ਨੇ ਸੱਤ ਬਚਨ ਆਖਿਆ, ਉਹਨੇ ਜਾ ਕੇ ਦੁਕਾਨ ਖੋਲ੍ਹ ਲਈ, ਸਾਰੀ ਦੁਕਾਨ ਨੂੰ ਸਜਾ ਦਿੱਤਾ, ਗੱਦੀ 'ਤੇ ਬੈਠ ਗਿਆ। ਇੱਧਰੋਂ ਪ੍ਰਾਹੁਣਿਆਂ ਨੇ ਜਲ ਪਾਣੀ ਛਕਿਆ, ਮਹਿਮਾਨਾਂ ਨੇ ਜਲ ਪਾਣੀ ਛਕਿਆ, ਔਰ ਚੰਗਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਉਹ ਵੀ ਚੱਲ ਪਈ। ਸ਼ੋਕਰ ਕਹਿੰਦਾ ਚੱਲੀਏ ਹੁਣ ਦੁਕਾਨ 'ਤੇ, ਜਾ ਕੇ ਬੱਚੇ ਨੂੰ ਛੱਡੀ ਚੱਲ ਕੇ ਉੱਥੋਂ ਚੱਲ ਪਿਆ। ਦੂਰੋਂ ਜਦੋਂ ਵੇਖਿਆ ਕੀ ਵੇਖਦਾ ਪਿਆ, ਇੱਕ ਬਾਜ਼ਾਰ 'ਚੋਂ ਗਊ ਆਉਂਦੀ ਆਉਂਦੀ ਉਹ ਇੱਕ ਬੋਰੀ ਸੀ ਦਾਣੇ ਨੂੰ ਖਾਣ ਲੱਗ ਪਈ। ਜਿਵੇਂ ਤੁਸੀਂ ਗੱਦੀ 'ਤੇ ਬੈਠੇ ਤਾਂ ਬੱਚਾ ਗੱਦੀ 'ਤੇ ਬੈਠਾ, ਉਹ ਗਊ ਦਾਣਾ ਖਾਈ ਜਾਂਦੀ ਹੈ, ਬੱਚਾ ਗੱਦੀ 'ਤੇ ਬੈਠਾ ਹੈ। ਮੌਜ ਨੇ ਸਤਸੰਗ 'ਚ ਸ਼ੋਕਰ ਦੂਰੋਂ ਵੇਖ ਲਿਆ, ਆਪਣੇ ਮਨ 'ਚ ਕਹਿੰਦਾ ਬੜਾ ਮੂਰਖ ਹੈ, ਬੜਾ ਅੰਨਾ, ਗਊ ਦਾਣਾ ਖਾਣ ਡਈ ਹੈ, ਉਹਨੂੰ ਹਟਾਉਂਦਾ ਨਹੀਂ ਪਿਆ। ਜਿਉਂ ਜਿਉਂ ਵੇਖਦਾ ਪਿਆ, ਜਿਉਂ ਜਿਉਂ ਵੇਖਦਾ ਪਿਆ, ਤੁਰਿਆ ਜਾਂਦਾ, ਕਾਹਲੀ ਕਰਨ ਲੱਗ ਪਿਆ, ਛੇਤੀ ਤੁਰਨ ਲੱਗ ਪਿਆ, ਕਹਿੰਦਾ ਗਊ ਨੇ ਸਾਰੀ ਬੋਰੀ ਖਾ ਛੱਡਣੀ ਹੈ। ਏਡਾ ਨਲਾਇਕ, ਏਡਾ ਬੇਸਮਝ ਹੈ, ਸਾਹਮਣੇ ਗਊ ਖੰਡ ਉੱਠਦਾ ਨਹੀਂ, ਹਟਾਉਂਦਾ ਨਹੀਂ ਉਹਨੂੰ ਪਿਆ। ਜਦੋਂ ਕੋਈ ਦੂਰ ਹੈਗਾ ਨਾ ਥੋੜ੍ਹੀ ਦੂਰ, ਆਉਂਦਾ ਉਹ ਬੇਵਕੂਹਾ ਬੇਸਮਝਾ, ਤੇਰੇ ਸਾਹਮਣੇ ਗਊ ਦਾਣਾ ਖਾਣ ਡਈ ਹੈ, ਇਹਨੂੰ ਹਟਾਉਂਦਾ ਕਿਉਂ ਨਹੀਂ ਗਾ। ਬੱਚਾ ਚੁੱਪ, ਬੱਚਾ ਚੁੱਪ। ਕੋਲ ਆ ਗਿਆ, ਕਹਿੰਦਾ ਮੂਰਖਾ, ਤੇਰੇ ਕੋਲ ਗਊ ਦਾਣਾ ਖਾਣ, ਤੈਨੂੰ ਹਟਾਉਂਦਾ ਕਿਉਂ ਨਹੀਂ ਗਾ ਇਹਨੂੰ ਪਿਆ। ਮੈਂ ਕਿੱਥੋਂ ਵੇਖਣ ਲੱਗਾ ਵਾਂ ਅਤੇ ਤੈਨੂੰ ਆਵਾਜ਼, ਮੈਂ ਤੂੰ ਫਿਰ ਨਹੀਂ ਪਰਵਾਹ ਕੀਤੀ। ਬੱਚਾ ਕਹਿੰਦਾ ਪਿਤਾ ਜੀ, ਤੁਸੀਂ ਮੈਨੂੰ ਕੱਲ੍ਹ ਸਤਸੰਗ 'ਚ ਭੇਜਿਆ ਸੀ ਨਾ। ਹਾਂ, ਅਤੇ ਜਦੋਂ ਮੈਂ ਗਿਆ ਸਾਂ ਨਾ, ਜਿਹੜਾ ਸੀ ਨਾ ਉਪਦੇਸ਼ਕ, ਉਹ ਸਾਧੂ ਸੰਤ ਮਹਾਤਮਾ ਵਕਤਾ, ਉਹ ਆਉਂਦੇ ਸਨ ਬੱਚੇ 'ਤੇ, ਬੁੱਢੇ 'ਤੇ, ਗਰੀਬ 'ਤੇ, ਇਸਤਰੀ 'ਤੇ, ਬੱਚੇ ਗਊ 'ਤੇ, ਇਹ ਰਹਿਮ ਤਰਸ ਕਰਨਾ ਚਾਹੀਦਾ। ਅਤੇ ਪਿਤਾ ਜੀ, ਅਜੇ ਕੱਲ੍ਹ ਤਾਂ ਮੈਂ ਸੁਣ ਕੇ ਆਇਆ, ਕੱਲ੍ਹ ਤਾਂ ਮੈਂ ਸੁਣਿਆ ਅਜੇ, ਅਤੇ ਮੈਂ ਆਖਿਆ ਵੀ ਹੁਣ ਗਊ ਦਾਣਾ ਕਹਿੰਦੇ ਕੋਈ ਗੱਲ ਖਾਈ ਜਾਂਦੀ। ਮੈਂ ਕਹਿੰਦੀ, ਕਹਿੰਦੇ ਨੇ ਅੰਧ ਕਰੋ ਦ੍ਰਿਗਵੰਤਨ ਕੋ, ਸ੍ਰੁਤਵੰਤਨ ਕੋ ਬਦਰੋਂ ਕਰ ਡਾਰੂੰ, ਤ੍ਰਿਤਵੰਤਨ ਕੋ ਸੋ ਅਧੀਰ ਕਰੋ, ਪੁਨ ਚਾਤਰਨ ਕੀ ਮਤ ਦੂਰ ਨਿਵਾਰੋ, ਹਿਤਕਾਰੀਆ ਨਾਹੀਂ ਪਿਖੇ ਕਬ ਹੀ, ਜਿਨ ਕੇ ਉਰ ਭੀਤਰ ਮੈਂ ਪੱਗ ਧਾਰੂੰ, ਹਿਤ ਆਤਮ ਕੋ ਨਾ ਸੁਣੇ ਕਬ ਹੀ, ਪੜਿਓ ਜਿਤਨੋ ਖਿਨ ਮਾਹੇ ਵਿਸਾਰੋ। ਸਾਸੰਗ ਇਹ ਕ੍ਰੋਧ ਕਹਿੰਦਾ, ਜਦੋਂ ਮੈਂ ਇਸ ਇਨਸਾਨ ਦੇ ਅੰਦਰ ਪ੍ਰਵੇਸ਼ ਕਰਨਾ, ਜਿਹੜੇ ਦੁੱਖ ਉਹਨੂੰ ਅੰਨਿਆ ਕਰ ਦੇਣਾ, ਸਾਸੰਗ ਵਿੱਚ ਵਿਚਾਰ ਤੋਂ ਅੰਨਿਆ ਕਰ ਦੇਣਾ ਗੁਰੂ ਦੇ ਪਿਆਰਿਓ। ਕ੍ਰੋਧ ਕਹਿੰਦਾ, ਜਦੋਂ ਮੈਂ ਇਸ ਇਨਸਾਨ ਦੇ ਅੰਦਰ ਪ੍ਰਵੇਸ਼ ਕਰਨਾ, ਇਹਦਾ ਹੌਂਸਲਾ ਧੀਰਜ ਨਾਸ਼ ਕਰ ਦੇਣਾ। ਇਹ ਕ੍ਰੋਧ ਕਹਿੰਦਾ, ਜਦੋਂ ਮੈਂ ਇਸ ਇਨਸਾਨ ਦੇ ਅੰਦਰ ਪ੍ਰਵੇਸ਼ ਕਰਨਾ, ਇਹਦੀ ਸਾਰੀ ਵਿੱਦਿਆ ਦਾ ਨਾਸ਼ ਕਰ ਦੇਣਾ ਸਾਸੰਗ। ਜਦੋਂ ਇਸ ਮਨੁੱਖ 'ਤੇ ਕਾਮ ਚੇਸ਼ਟ ਆਉਂਦੀ ਹੈ, ਇਸ ਇਨਸਾਨ 'ਤੇ ਕ੍ਰੋਧ ਪਰਵਿਸ਼ ਕਰਦਾ, ਇਸ ਇਨਸਾਨ ਦੇ ਸਰੀਰ ਦੇ ਖੂਨ ਦਾ ਦੌਰਾ ਇੰਨਾ ਤੇਜ਼ ਹੋ ਜਾਂਦਾ, ਅੱਖਾਂ ਤੋਂ ਅੰਨੀਆਂ ਅੰਨਾ ਹੋ ਜਾਂਦਾ, ਕੰਨਾਂ ਤੋਂ ਬੋਲਾ ਹੋ ਜਾਂਦਾ, ਅਤੇ ਧੀਰਜ ਖਤਮ ਹੋ ਜਾਂਦਾ ਸਾਸੰਗ 'ਚ, ਖਤਮ ਹੋ ਜਾਂਦਾ। ਕਹਿੰਦਾ ਮੂਰਖਾ, ਤੈਨੂੰ ਪਤਾ ਮੈਂ ਸਾਰੀ ਉਮਰ ਮੰਦਰ 'ਚ ਜਾ ਜਾ ਕੇ ਸਾਸੰਗ ਜਾ ਜਾ ਕੱਢ ਛੱਡੀਏ,
ਜੇ ਮੈਂ ਤੇਰੇ ਨਾਲ ਕਰ ਤਾਂ ਮੈਂ ਤੁਹਾਨੂੰ ਉਜੜਿਆ ਹੁੰਦਾ। ਓਏ ਮੂਰਖਾ, ਉੱਥੇ ਸੁਣ ਕੇ ਉੱਥੇ ਛੱਡ ਛੱਡੀਦਾ, ਉੱਥੇ ਝਾੜ ਛੱਡੀ ਨੇ ਕੱਪੜੇ, ਅਤੇ ਉਹ ਸਮਝਾ ਜੇ ਮੈਂ ਇਸ ਤਰ੍ਹਾਂ ਕਰਾਂ ਤਾਂ ਮੈਂ ਤੁਹਾਨੂੰ ਉਜੜਿਆ ਹੁੰਦਾ, ਮੈਂ ਤੁਹਾਨੂੰ ਉਜੜਿਆ ਹੁੰਦਾ। ਬੱਚਾ ਕਹਿੰਦਾ ਪਿਤਾ ਜੀ ਮੇਰੇ ਕੋਲ ਹੋਣਾ ਨਹੀਂ ਇਸ ਤਰ੍ਹਾਂ, ਕਿਉਂਕਿ ਬਹੁਤਾ ਕੋਈ ਸੁਣਦੇ ਵਾਸਤੇ ਇਨਸਾਨ ਕੋਲ ਸਮਾਂ ਬਹੁਤਾ ਚਾਹੀਦਾ, ਸਮਾਂ ਮੁੱਠੀ ਦੇ ਵਿੱਚ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਮਨ ਗ੍ਰੀਕ, ਇਹ ਮਨ ਉਦਾਸੀ, ਇਹ ਮਨ ਅਵਰਨ ਸਦਾ ਅਵਨਾਸੀ, ਇਹ ਮਨ ਚੰਚਲ ਕੇ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿੱਥੋਂ ਲਾਗੀ, ਪੰਡਿਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜਾ ਉਠਾਵੇ ਭਾਰ। ਮਨੁੱਖ ਚੁੱਕੀ ਜਾਂਦੇ ਨੇ ਭਾਰ ਸਾਧ ਸਿੰਘ ਜੀ, ਓਹ ਪੜ੍ਹ ਪੜ੍ਹ ਕੇ ਸੁਣ ਸੁਣ ਕੇ ਭਾਰ ਚੁੱਕੀ ਜਾਂਦੇ ਨੇ। ਕੀ ਭਾਵ ਹੈ, ਘਰ ਵੀ ਛੱਡਿਆ, ਆਰਾਮ ਵੀ ਛੱਡਿਆ, ਅਤੇ ਸਰੀਰ ਦੇ ਸੁੱਖ ਵੀ ਛੱਡੇ, ਇੱਥੇ ਆਏ ਫਿਰ ਕੋਈ ਗ੍ਰਹਿਣ ਨਾ ਕੀਤਾ, ਕੀ ਬਣੇਗਾ ਉਹਦਾ। ਇਹ ਠੀਕ ਹੈ, ਆਹ ਕਦਮ, ਆਹ ਸਵਾਸ, ਆਹ ਸਮਾਂ ਲਿਖੇ ਲੱਗੇਗਾ, ਪਰ ਜਿਵੇਂ ਕਦੇ ਪਰਿਵਰਤਨ ਨਹੀਂ ਆਵੇਗਾ। ਸਾਰ ਲੱਖ ਜਦ ਲੱਖਾਂ ਸਾਲ ਸਾਸਨ ਕਰਦੇ ਰਹੋ, ਸਾਸਨ ਵਿੱਚ ਲੱਖਾਂ ਸਾਲ ਕਰਦੇ ਰਹੋ, ਜਿਹਨਾਂ 'ਚ ਮਰਜ਼ੀ ਕਰਦੇ ਰਹੋ। ਵਕਤਾ ਕਹਿੰਦਾ ਭਾਈ ਗੁਰਮੁਖੋ, ਸਵੇਰੇ ਉੱਠਿਆ ਕਰੋ, ਆਪਣੀ ਕਰਮ ਕਿਰਿਆ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਧਰਮ ਦੀ ਕਿਰਤ ਕਰਿਆ ਕਰੋ, ਨਿੰਦਿਆ ਚੁਗਲੀ ਈਰਖਾ ਦੁਬਦਾ ਨਾ ਕਰਿਆ। ਕੋਈ ਗੱਲ ਇੱਕ ਨਹੀਂ ਮੰਨਦੇ, ਕੀ ਹੋ ਜਾਏਗਾ, ਗੱਲ ਇੱਕ ਨਹੀਂ ਅਮਲ ਕਰਦਾ ਸਰੋਤਾ ਕੀ ਹੋ ਜਾਏਗਾ, ਕੱਖ ਵੀ ਨਾ। ਐਵੇਂ ਭਾਰ ਚੁੱਕਦਾ ਪਿਆ ਸਾਧ ਸੰਗਤ 'ਚ, ਟਾਈਮ ਖਰਾਬ ਕਰਦਾ ਪਿਆ ਗੁਰੂ ਦੇ ਪਿਆਰੋ ਸਾਨੂੰ ਸਾਧ ਸੰਗਤ 'ਚ। ਬੜਾ ਧਿਆਨ ਰੱਖਣਾ ਇਹਨਾਂ ਗੱਲਾਂ ਦਾ, ਮੈਂ ਨਹੀਂ ਕਹਿੰਦਾ ਪਿਆ ਗੁਰਬਾਣ ਦਾ ਫੈਸਲਾ ਸਾਧ ਸੰਗਤ 'ਚ, ਗੁਰਬਾਣ ਦਾ ਫੈਸਲਾ ਗੁਰੂ ਦੇ ਪਿਆਰੇ। ਬੱਚਾ ਕਹਿੰਦਾ ਮੇਰੇ ਕੋਲ ਨਹੀਂ ਹੋਣਾ ਇਸ ਤਰ੍ਹਾਂ। ਉਹਨੂੰ ਕ੍ਰੋਧ ਚੜਿਆ ਸੀ, ਮਾਰੇ 2-4-5-7 ਥੱਪੜ, ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ, ਤੂੰ ਵੱਡਾ ਧਰਮੀ ਬਣਿਆ ਫਿਰਨ ਸਾਧ ਸੰਗਤ 'ਚ, ਵੱਡਾ ਸਤਸੰਗੀ ਬਣਿਆ ਫਿਰਨ। ਬੱਚਾ ਦੁਕਾਨ ਤੋਂ ਥੱਲੇ ਉਤਰ ਗਿਆ ਸਾਧ ਸੰਗਤ 'ਚ, ਕ੍ਰੋਧ ਹੋਰ ਚੜ ਗਿਆ, ਉਹਨੇ 2-4 ਹੋਰ ਛੱਡ ਦਿੱਤੀਆਂ, ਕਹਿੰਦਾ ਯਾਰ ਮੇਰੇ ਘਰੋਂ ਨਿਕਲ ਜਾ, ਏਡਾ ਧਰਮੀ ਦਾ ਸਤਸੰਗੀ ਸਾਧ ਸੰਗਤ 'ਚ, ਦੁਕਾਨ ਤੋਂ ਹੀ ਥੱਲੇ। ਹੁਣ ਕ੍ਰੋਧ 'ਚ ਪਿਤਾ ਨੇ ਆਇਆ ਤਾਂ ਆਪਾਂ ਕ੍ਰੋਧ 'ਚ ਆ ਦਿੰਦੇ ਹਾਂ ਬੱਚਿਆਂ ਨੂੰ ਸਾਧ ਸੰਗਤ 'ਚ, ਜਾ ਮੇਰੇ ਘਰੋਂ ਤੁਰ ਜਾ, ਨਿਕਲ ਜਾ ਤੂੰ, ਪਾਪਾ ਆਖਰੀ ਉਪਾਅ ਕੀ ਹੁੰਦਾ ਹੋਰ। ਬੱਚਾ ਵਿਚਾਰਾ ਘਰੋਂ ਤੁਰ ਪਿਆ ਸਾਧ ਸੰਗਤ 'ਚ, ਤੁਰਿਆ ਜਾਂਦਾ ਪਿਆ, ਕਹਿੰਦੇ ਨੇ ਤੁਰਿਆ ਜਾਂਦਾ ਪਿਆ, ਤੁਰਿਆ ਜਾਂਦਾ ਪਿਆ। ਅੱਗੇ ਅਚਾਨਕ ਨਾ ਦੁਖਿਆਰੀ ਆਵਾਜ਼ ਆਈ, ਕਹਿੰਦਾ ਕੋਈ ਦੁਖਿਆਰਾ ਜਾਪਦਾ ਪਿਆ, ਦੁਖਿਆਰੀ ਆਵਾਜ਼ ਹੈ ਕੋਈ, ਉਸ ਪਾਸ ਨੂੰ ਵਧਿਆ, ਕੀ ਵੇਖਦਾ, ਇੱਕ ਸੱਪ ਨੇ ਆਪਣੇ ਮੂੰਹ 'ਚ ਡੱਡੂ ਫੜਿਆ, ਉਹ ਡੱਡੂ ਫੜ ਕੇ ਉਹ ਤਾਂ ਅੰਦਰ ਨੂੰ ਸੱਪ ਯਤ ਕਰਦਾ ਪਿਆ ਮੇਰੇ ਅੰਦਰ ਜਾਵੇ, ਡੱਡੂ ਕਹਿੰਦਾ ਮੈਂ ਬਾਹਰ ਨਿਕਲਾਂ, ਉਹ ਚੀਕਾਂ ਮਾਰਦਾ ਪਿਆ, ਜਿਉਂ ਜਿਉਂ ਉਹ ਘੁੱਟਦਾ ਨਾ ਸੱਪ ਆਪਣੇ ਮੂੰਹ ਨਾਲ, ਉਹਦੀ ਜਾਨ ਨਿਕਲਦੀ ਹੈ ਪਈ। ਉਹ ਸਤਸੰਗੀ ਪਰਉਪਕਾਰੀ ਸਰੋਤਾ ਕਹਿੰਦਾ ਹੁਣ ਮੈਂ ਉੱਥੇ ਸੁਣੀ ਸੀ ਗੱਲ ਵੀ ਦੁਖੀ ਤਾਂ ਰਹਿਮ ਕਰਨਾ ਚਾਹੀਦਾ, ਅਤੇ ਜਿਹਨੂੰ ਛੱਡ ਕੇ ਤੁਰ ਜਾ ਤਾਂ ਮੈਂ ਮੇਰਾ ਸੁਣਿਆ ਕਿਹੜੇ ਕੰਮ ਆਇਆ, ਮੈਂ ਕੀ ਅਮਲ ਕੀਤਾ। ਕਹਿੰਦੇ ਉਹਨੂੰ ਬਚਾਉਣਾ ਚਾਹੀਦਾ, ਯਤਨ ਕਰੋ ਜੇ ਬਚੇ ਤਾਂ। ਉਹਨਾਂ ਕੋਈ ਇੱਧਰ ਉੱਧਰ ਨਿਗਾਹ ਮਾਰੀ, ਕੋਈ ਰੋੜਾ ਉਹਦੀ ਨਿਗਾਹ 'ਚ ਆ ਗਿਆ, ਉਸ ਰੋੜਾ ਮਾਰਿਆ ਸੱਪ ਦੀ ਸਰੀਰ 'ਤੇ, ਉਹ ਅਚਾਨਕ ਉੱਥੇ ਜਾ ਲੱਗਾ, ਜਦੋਂ ਲੱਗਿਆ ਨਾ ਰੋੜਾ ਲੱਗਾ ਨਾ, ਸੱਪ ਦਾ ਮੂੰਹ ਅੱਡਿਆ ਗਿਆ, ਡੱਡੂ ਭੱਜ ਗਿਆ ਨਿਕਲ ਕੇ ਸਾਧ ਸੰਗਤ 'ਚ।
ਆਵਾਜ਼ ਆਈ, ਉਹ ਧਰਮੀ, ਉਹ ਪਰਪਕਾਰੀਆ, ਉਹ ਸਤਸੰਗੀਆ, ਮੈਂ ਤੈਨੂੰ ਸ਼ਰਾਪ ਦੇਣ ਲੱਗਾ। ਇਹ ਸਤਸੰਗੀ ਕਹਿੰਦਾ, ਕਿਉਂ ਸ਼ਰਾਪ ਦੇਣ ਲੱਗਾ? ਮੈਂ ਡੁੱਲੂ ਦੀ ਜਾਨ ਬਚਾਈ ਹੈ, ਸ਼ਰਾਪ ਕਿਉਂ ਦੇਣ ਲੱਗਾ? ਮੈਂ ਧਰਮ ਦੀ ਪਾਲਣਾ ਕੀਤੀ ਹੈ, ਕਿਉਂ ਸ਼ਰਾਪ ਦੇਣ ਲੱਗਾ? ਕਹਿੰਦਾ, ਠੀਕ ਹੈ ਤੇਰੀ ਗੱਲ, ਪਰ ਮੇਰਾ ਆਹਾਰ ਸੀ ਉਹ, ਜੇ ਤੈਨੂੰ ਭੁੱਖ ਲੱਗੀ ਹੋਵੇ ਤੇਰੇ ਅੱਗੇ ਪ੍ਰਸ਼ਾਦਾ ਥਾਲੀ 'ਚ ਰੱਖ ਦਿੱਤਾ ਜਾਵੇ, ਤੇਰੇ ਹੱਥ ਤੋਂ ਆ ਕੇ ਪ੍ਰਸ਼ਾਦਾ ਚੁੱਕ ਲਿਆ ਤਾਂ ਤੂੰ ਫਿਰ ਅਸੀਸਾਂ ਦੇਵੇਂਗਾ? ਤੂੰ ਤਾਂ ਪਾਪੀ ਹੈ, ਮੇਰਾ ਆਹਾਰ ਜਿਹੜਾ ਸੀ ਉਹ ਤੂੰ ਮੇਰੇ ਮੂੰਹ 'ਚ ਕੱਢ ਕੇ ਭਜਾ ਤਾ ਉਹਨੂੰ, ਮੈਂ ਤੈਨੂੰ ਸ਼ਰਾਪ ਦੇਵਾਂਗਾ ਸਤਸੰਗ 'ਚ। ਕਹਿੰਦਾ, ਸ਼ਰਾਪ ਨਾ ਦੇ, ਸ਼ਰਾਪ ਨਾ ਦੇ, ਹੋਰ ਕੀ ਕਰਾਂ ਹੁਣ, ਮੈਨੂੰ ਕਦੋਂ ਚੀਹ ਫੜਿਆ ਜਾਵੇਗਾ, ਕਦੋਂ ਮੇਰੀ ਭੁੱਖ ਮਰੇਗੀ, ਅਤੇ ਮੇਰੀ ਆਤਮਾ ਦੁਖੀ ਹੈ ਇਸ ਵੇਲੇ। ਕਹਿੰਦਾ, ਮੈਂ ਤੈਨੂੰ ਮਾਸ ਦੇ ਦਿੰਦਾ। ਕਹਿੰਦਾ, ਦੇ ਲਿਆ, ਦੇ ਮਾਸ ਦੇ। ਕਹਿੰਦਾ, ਥੋੜ੍ਹਾ ਜਿਹਾ ਥਮਾ ਠਹਿਰ ਜਾ। ਉਹ ਸਤਸੰਗ ਉੱਥੋਂ ਤੁਰ ਪਿਆ, ਸਤਸੰਗ 'ਚ ਤੁਰ ਪਿਆ ਨਾ। ਕਹਿੰਦਾ, ਕਿੱਥੇ ਚੱਲਿਆ? ਕਹਿੰਦਾ, ਤੈਨੂੰ ਮਾਸ ਲਿਆ ਕੇ ਦੇਣਾ, ਸ਼ਰਾਪ ਨਹੀਂ ਤੇਰੇ ਕੋਲ ਲੈਣਾ, ਸ਼ਰਾਪ ਨਹੀਂ ਲੈਣਾ ਸਤਸੰਗ 'ਚ। ਕਹਿੰਦਾ, ਮੈਂ ਤੇਰੇ 'ਤੇ ਬੜਾ ਹੈਰਾਨ ਆ, ਤੂੰ ਬੜਾ ਪਰਉਪਕਾਰੀ ਬਣਿਆ ਫਿਰਨਾ, ਬੜਾ ਧਰਮੀ ਬਣਿਆ ਫਿਰਨਾ, ਬੜਾ ਸਤਸੰਗੀ ਬਣਿਆ ਫਿਰਨਾ, ਅਤੇ ਮਾਸ ਕਿਤੋਂ ਮਾਰ ਕੇ ਲਿਆ ਕੇ ਚੀਜ਼ ਦੇਵੇਂਗਾ? ਜੇ ਤੂੰ ਧਰਮੀ ਹੈ ਤਾਂ ਆਪਣਾ ਮਾਸ ਦੇ ਹਾਂ ਕੱਢ ਕੇ, ਧਰਮ ਦਾ ਤਾਂ ਸਵਾਦ ਹੈ ਨਾ ਧਰਮ ਦਾ। ਅਤੇ ਜੇ ਤੂੰ ਗੱਲ ਸੁਣੀ, ਕਹਿੰਦਾ, ਗੱਲ ਇਹ ਵੀ ਠੀਕ ਹੈ ਇਹਦੀ, ਬਿਲਕੁਲ, ਕਿਸੇ ਚੀਜ਼ ਨੂੰ ਮਾਰ ਕੇ ਦਿਆਂਗਾ ਜਾਂ ਮਰੀ ਚੀਜ਼ ਦਾ ਮਾਸ ਲਿਆ ਕੇ ਦਿਆਂਗਾ, ਇਹ ਕਾਹਦਾ ਧਰਮ ਹੋਇਆ? ਕਹਿੰਦਾ, ਅੱਛਾ ਮੈਂ ਆਪਣਾ ਮਾਸ ਦੇ ਦਿੰਦਾ ਤੈਨੂੰ। ਉਹਨੇ ਆਪਣਾ ਪੱਟ ਚੀਰਿਆ ਜੀ, ਮਾਸ ਕੱਢਿਆ, ਡੱਡੂ ਅੱਗੇ ਸੱਪ ਅੱਗੇ ਸੁੱਟਣ ਲੱਗਾ। ਕਹਿੰਦਾ, ਸੁੱਟੀ ਨਾ। ਕਹਿੰਦਾ, ਕਿਉਂ? ਮੈਂ ਆਪਣੇ ਧਰਮ ਦੀ ਪਾਲਣਾ ਕਿਰ ਕਰਨੀ ਹੈ, ਜਿਹੜਾ ਸਤਸੰਗ ਸੁਣਿਆ ਸੀ ਉਹਦੀ ਪਾਲਣਾ ਕਰਨੀ ਹੈ, ਪਰਉਪਕਾਰ ਕੀਤਾ, ਅਤੇ ਕਿਉਂ ਨਾ ਸੁੱਟਾਂ? ਕਹਿੰਦਾ, ਨਾ ਸੁੱਟੀ ਨਾ, ਮੇਰੀ ਗੱਲ ਸੁਣ ਪਹਿਲਾਂ। ਇਹ ਕੀ ਗੱਲ ਹੈ ਇਹ? ਜੇ ਤੂੰ ਧਰਮੀ ਤਾਂ ਮੈਂ ਵੀ ਧਰਮੀ ਹਾਂ, ਉਸ ਡੱਡੂ ਨੂੰ ਫੜ, ਤੱਕੜੀ ਲਿਆ, ਡੱਡੂ ਨੂੰ ਇੱਕ ਪਾਸੇ ਪਾ, ਜਿੰਨਾ ਡੱਡੂ ਦਾ ਪਰ ਉਹਨਾਂ ਮਾਸ ਲਵਾਂਗਾ ਤੇਰੇ ਕੋਲੋਂ। ਓਹੋ, ਉਹਨਾਂ ਮਾਸ ਤੇ ਆਪਣਾ। ਕਹਿੰਦਾ, ਗੱਲ ਠੀਕ ਹੈ, ਤੱਕੜੀ ਲਿਆਂਦੀ, ਡੱਡੂ ਨੂੰ ਫੜਿਆ, ਇਹਨੇ ਆਪਣਾ ਮਾਸ ਚੀਰਿਆ, ਜਿੰਨਾ ਡੱਡੂ ਦਾ ਪਾਸ ਉਹਨੇ ਮਾਸ ਲਿਆ ਉਹਨੇ ਸਤਸੰਗ 'ਚ। ਇਹ ਚੱਲ ਪਿਆ ਗੁਰੂ ਦੇ ਪਿਆਰੇ, ਚੱਲ ਪਿਆ ਸਤਸੰਗ 'ਚ। ਕਹਿੰਦਾ, ਜਾ ਹੁਣ ਤੂੰ, ਤੂੰ ਆਪਣੇ ਧਰਮ ਦੀ ਪਾਲਣਾ ਕੀਤੀ ਹੈ ਸਤਸੰਗ 'ਚ, ਚੱਲ ਪਿਆ ਗੁਰੂ ਦੇ ਪਿਆਰੇ। ਤੁਰਿਆ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ ਪਿਆ, ਘਰੋਂ ਚਪੇੜਾਂ ਖਾਧੀਆਂ ਨੇ, ਪਿਓ ਨੇ ਆਖਿਆ ਮੇਰੇ ਘਰੋਂ ਬਾਹਰ ਨਿਕਲ ਜਾ, ਮਨ ਸੋਚਦਾ ਪਿਆ ਵੀ ਮੈਂ ਕੋਈ ਮਾੜਾ ਕੰਮ ਤਾਂ ਨਹੀਂ ਸੀ ਕੀਤਾ, ਮਾੜੇ ਥਾਂ 'ਤੇ ਨਹੀਂ ਸਾਂ ਗਿਆ, ਪਰ ਇਹ ਦਸ਼ਾ ਕਿਉਂ ਹੁੰਦੀ ਹੈ ਭਈ, ਕਿਉਂ ਹੋਈ ਹੈ? ਧਰਮ ਦੀ ਪਾਲਣਾ ਕਰਨੀ ਸੱਚ ਨੂੰ, ਐਵੇਂ ਨਹੀਂ ਗੱਲਾਂ ਬਣਦੀਆਂ ਸਤਸੰਗ 'ਚ। ਅਸੀਂ ਕਹਿੰਦੇ ਹਾਂ ਵਧੀਆ ਤੋਂ ਵਧੀਆ ਖਾਈਏ, ਵਧੀਆ ਤੋਂ ਵਧੀਆ ਹੰਡਾਈਏ, ਸੁੱਖ ਲਈਏ ਵਧੀਆ ਵਧੀਆ, ਧਰਮ ਦੀ ਪਾਲਣਾ ਕਰੀਏ, ਕਿਵੇਂ ਗੱਲਾਂ ਹੋਣ ਗੁਰੂ ਦੇ ਪਿਆਰੇ? ਸਵੇਰੇ ਉੱਠੀਏ ਵੀ ਨਾ, ਜਾਗੀਏ ਵੀ ਨਾ, ਅਤੇ ਐਵੇਂ ਕਾਰਜ ਰਾਸ ਹੋ ਜਾਣ ਸਤਸੰਗ 'ਚ, ਕਿਵੇਂ ਕਿਵੇਂ ਗੱਲਾਂ ਕਰਨ ਗੁਰੂ ਦੇ ਪਿਆਰੇ, ਕਿਵੇਂ ਬਣ ਸਤਸੰਗ 'ਚ? ਕੀਤਾ ਕਿਰਾਇਆ ਮਿਲ ਜੇ ਸਾਨੂੰ, ਬਸ ਕਰੇ, ਸਾਨੂੰ ਕੱਖ ਨਾ ਕਰਨਾ ਪਏ ਗੁਰੂ ਦੇ ਪਿਆਰੇ। ਅੱਗੇ ਇੱਕ ਮਾਤਾ ਤੁਰੀ ਜਾਂਦੀ ਸੀ, ਤਾਂ ਹੱਸ ਲੰਬਾ ਮੈਂ ਗੱਲ ਪੂਰੀ ਕਰਨੀ ਸੀ ਸਤਸੰਗ 'ਚ। ਇੱਕ ਮਾਤਾ ਬੁੱਢੜੀ, ਕੁੱਭ ਪਿਆ, ਹੱਥ 'ਚ ਸੋਟੀ ਫੜੀ ਹੈ, ਅਤੇ ਆਪਣੇ ਸਿਰ 'ਤੇ ਨਾ ਇੱਕ ਬੁਸ਼ਕੀ ਚੁੱਕੀ ਹੈ ਕੋਈ 5-10 ਕਿਲੋ ਦੀ ਸਤਸੰਗ 'ਚ। ਪੁਰਾਣੇ ਸਮੇਂ ਸਨ ਗੁਰੂ ਦੇ ਪਿਆਰੇ,
ਕਿਹੜੇ ਤੁਹਾਡਾ ਗੱਡੀਆਂ ਚੱਲਦੀਆਂ ਹਨ ਸਤਸੰਗ 'ਚ। ਜਦੋਂ ਉਹਨੇ ਮਾਈ ਵੱਲੋਂ ਵੇਖਿਆ ਨਾ ਵੀ ਕੁੱਬ ਨਿਕਲਿਆ, ਹੱਥ ਸੋਟੀ ਫੜੀ ਹੈ ਅਤੇ ਹੱਥ 'ਚ ਸਿਰ 'ਤੇ ਭਾਰ ਚੁੱਕਿਆ ਹੈ, ਕਹਿੰਦਾ ਉਹ ਮੰਦਰ 'ਚ ਮੈਂ ਗੱਲ ਸੁਣੀ ਸੀ ਵੀ ਇਸਤਰੀ 'ਤੇ, ਬੁੱਢੇ 'ਤੇ, ਬੱਚੇ 'ਤੇ ਰਹਿਮ ਕਰਨਾ ਚਾਹੀਦਾ, ਹੁਣ ਕੀ ਕਰਾਂ, ਲੱਗਾ ਵਿਚਾਰ ਕਰ। ਕਹਿੰਦਾ ਜੇ ਇਹਨੂੰ ਛੱਡ ਕੇ ਤੁਰ ਜਾਂ ਤਾਂ ਫਿਰ ਮੇਰਾ ਧਰਮ ਨਾਸ ਹੋ ਜਾਏਗਾ। ਉਹ ਜਾਂ ਸਤਸੰਗ ਸੁਣਿਆ ਨਾ ਮਹਾਂਪੁਰਖਾਂ ਦੇ ਕੋਲੋਂ, ਵਿਅਰਥ ਚਲਾ ਜਾਵੇਗਾ, ਵਿਅਰਥ ਚਲਾ ਜਾਵੇਗਾ। ਸੋਚ ਸੋਚ ਕੇ ਵਿਚਾਰ ਵਿਚਾਰ ਕਹਿੰਦਾ ਮਾਂ ਕਿੱਥੇ ਜਾਣਾ ਈ? ਕਹਿੰਦੀ ਪੋਤਾ ਨੇੜੇ ਪਿੰਡ ਆ, ਉੱਥੇ ਜਾਣਾ, ਉੱਥੇ ਮੇਰੇ ਰਿਸ਼ਤੇਦਾਰ ਨੇ, ਮੈਂ ਉੱਥੇ ਉਹ ਮਿਲਣ ਚੱਲੀ ਉਹਨਾਂ ਨੂੰ। ਮਾਂ ਫਿਰ ਮੈਨੂੰ ਗੱਠੜੀ 'ਚ ਕਾਲਾ ਤਾਂ ਮੈਂ ਛੱਡ ਉਹਨਾਂ ਤੈਨੂੰ। ਮਾਂ ਕਹਿੰਦੀ ਪੁੱਤ ਮੈਂ ਬਿਰਦਾ, ਮੈਂ ਤਾਂ ਹੌਲੀ ਹੌਲੀ ਦਮ ਲੈ ਕੇ ਜਾਣਾ, ਹੌਲੀ ਹੌਲੀ ਤੁਰਨਾ, ਤੂੰ ਤੇਰੀ ਜਵਾਨ ਉਮਰ ਹੈ ਅਤੇ ਤੂੰ ਤੇਰਾ ਮੇਰਾ ਸਾਥ ਕਰਦਾ। ਕਹਿੰਦਾ ਨਹੀਂ ਮਾਂ, ਮੈਂ ਸੁਣਿਆ ਸੀ ਵੀ ਔਰਤ 'ਤੇ, ਬੱਚੇ 'ਤੇ, ਬੁੱਢੇ 'ਤੇ ਰਹਿਮ ਕਰਨਾ ਚਾਹੀਦਾ, ਅਤੇ ਮਾਂ ਜਿਵੇਂ ਤੁਹਾਨੂੰ ਮੈਂ ਤਾਂ ਨਾ ਚੱਲਾਂਗਾ, ਜਿਹਨੂੰ ਸੁੱਖ ਮਿਲਿਆ ਉਹਨੂੰ ਹੋਰ ਕੀ ਚਾਹੀਦਾ ਸਤਸੰਗੇ 'ਚ। ਇੱਕ ਕੁੱਬ ਨਿਕਲਿਆ, ਇੱਕ ਸੋਟੀ ਫੜੀ, ਇੱਕ ਬਿਰਧ ਅਵਸਥਾ, ਇੱਕ ਸਿਰ 'ਤੇ ਭਾਰ, ਉਹਨੇ ਭਾਰ ਲਾ ਕੇ ਬੱਚੇ ਨੂੰ ਫੜਾ ਤਾ ਸਤਸੰਗੇ 'ਚ। ਬੱਚੇ ਨੇ ਆਪਣੇ ਸਿਰ 'ਤੇ ਰਿਹਾ, ਤੁਰੇ ਜਾਂਦੇ ਨੇ ਸਤਸ, ਤੁਰੇ ਜਾਂਦੇ ਨੇ ਗੁਰੂ ਦੇ ਪਿਆਰੇ। ਜਦੋਂ ਕੋਈ ਪੰਜ ਦਸ ਫਰਲਾਂਗਾ ਗਏ ਨਾ, ਅੱਗੇ ਨਾ ਵਣਜਾਰੇ ਘੋੜੀਆਂ ਲੈ ਕੇ ਆਉਂਦੇ ਸਨ ਪਏ, ਜਦੋਂ ਕੋਲੋਂ ਦੀ ਲੰਘਣ ਲੱਗੇ ਨਾ, ਅਤੇ ਮਾਂ ਨੇ ਨਿਗਾਹ ਮਾਰੀ ਅਤੇ ਮਾਂ ਕਹਿੰਦੀ ਪੁੱਤ ਇਸ ਤਰ੍ਹਾਂ ਕਰ, ਇਹਨਾਂ ਨੂੰ ਪੁੱਛ ਹਾਂ ਵੀ ਇਹ ਘੋੜੀਆਂ ਵੇਚ ਕੇ ਆ, ਵੇਚਣ ਚੱਲੇ ਨੇ ਕਿ ਖਰੀਦ ਕੇ ਲੈ ਕੇ ਆਏ ਨੇ। ਬੱਚਾ ਕਹਿੰਦਾ, ਸਤਸੰਗੀ ਕਹਿੰਦਾ, ਸ਼ਾਹੂਕਾਰ ਦਾ ਪੁੱਤਰ ਕਹਿੰਦਾ ਮਾਂ ਤੇਰੀ ਉਮਰ ਤਾਂ ਹੁਣ 70-32 ਹੈ, ਘਰੋਂ ਮੈਂ ਮਾਰ ਖਾ ਕੇ ਆਇਆਂ, ਚਪੇੜਾਂ ਖਾ ਕੇ ਆਇਆਂ, ਪਿਓ ਨੇ ਮੈਨੂੰ ਲਾਹਨਤਾ ਪਾ ਘਰੋਂ ਕੱਢ ਛੱਡਿਆ, ਅਤੇ ਮੈਂ ਘੋੜੀਆਂ ਦੇ ਮੁੱਲ ਪੁੱਛਾਂ? ਮੈਂ ਲਾਹੌਰ ਦੇ ਸ਼ਕੀਨ ਅਤੇ ਬੋਝੇ 'ਚ ਗਾਜਰਾਂ, ਮੇਰੇ ਕੋਲ ਤਾਂ ਕੱਖ ਨਹੀਂ, ਤਾਂ ਇਹਦਾ ਮੁੱਲ ਪੁੱਛਾਂ ਮੈਂ? ਮੈਂ ਕਹਿੰਦੀ ਪੁੱਤ ਜਦੋਂ ਮੈਂ ਜੋ ਕਹਿੰਦੀ ਹਾਂ ਭਾਈ, ਤੂੰ ਪੁੱਛ ਲੈ। ਚਲੋ ਬੱਚੇ ਨੇ ਸ਼ਾਂਤੀ ਕੀਤੀ, ਕਹਿੰਦਾ ਭਾਈ ਗੁਰਮੁਖੋ ਇਹ ਘੋੜੀਆਂ ਤੁਸੀਂ ਵੇਚਣ ਵਾਸਤੇ ਲੈ ਕੇ ਚੱਲੋ ਕਿ ਖਰੀਦ ਕੇ ਲੈ ਕੇ ਆਏ ਹੋ? ਕਹਿੰਦੇ ਨੇ ਵੇਚਣ ਵਾਸਤੇ ਚੱਲੇ ਹਾਂ। ਉਹਨੇ ਮਾਂ ਨੂੰ ਦੱਸਿਆ, ਮਾਂ ਕਹਿੰਦੀ ਉਹ ਕਿਹੜੀ ਘੋੜੀ ਦਾ ਮੁੱਲ ਪੁੱਛ? ਉਹਨੇ ਮੁੱਲ ਪੁੱਛਿਆ, ਮਾਂ ਨੇ ਗਠੜੀ ਖੋਲ੍ਹੀ, ਉਹਦੇ ਪੈਸੇ ਅਦਾ ਕਰਤੇ ਸਤਸੰਗੇ 'ਚ, ਪੈਸੇ ਅਦਾ ਕਰਤੇ। ਹੁਣ ਕਹਿੰਦੀ ਪਰ ਤੂੰ ਵੀ ਘੋੜੇ 'ਤੇ ਬਹਿ, ਮੈਂ ਵੀ ਘੋੜੇ 'ਤੇ ਬਹਿ ਜਾਂਦੀ ਹਾਂ। ਉਹ ਬੱਚਾ ਵੀ ਘੋੜੇ 'ਤੇ ਬੈਠ ਗਿਆ, ਮਾਤਾ ਵੀ ਘੋੜੇ 'ਤੇ ਬੈਠ ਗਈ ਸਤਸੰਗ 'ਚ। ਸਵਾਰੀ ਚੱਲਦੀ ਪਈ ਗੁਰੂ ਦੇ ਪਿਆਰੇ, ਚੱਲਦੇ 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 ਜਦੋਂ ਇੱਕ ਪਿੰਡ ਦੇ ਪਾਸ ਗਏ, ਉੱਥੇ ਇੱਕ ਬੱਚਾ ਛੋਟੀ ਉਮਰ ਦਾ, ਪੈਰਾਂ ਤੋਂ ਲੈ ਕੇ ਸਿਰ ਤੱਕ, ਸਿਰ ਤੋਂ ਲੈ ਕੇ ਪੈਰਾਂ ਤੱਕ ਮਿੱਟੀ ਨਾਲ ਲਿਬੜਿਆ, ਬੇਪੜਦ ਬੇਪੜਦ, ਨਾ ਕੋਈ ਲੱਕੇ, ਨਾ ਕੋਈ ਲੱਕ, ਨਾ ਸਿਰ 'ਤੇ, ਨਾ ਕੋਈ ਕੱਖ ਬੰਨਾ, ਕੁਛ ਨਾ ਬੰਨਾ। ਬੱਚੇ ਜਦੋਂ ਵੇਖਿਆ, ਕਹਿੰਦਾ ਇਹ ਪਤਾ ਨਹੀਂ ਕਿਹਦੇ ਕਿੱਧਰ ਤੁਰਿਆ ਜਾਂਦਾ ਪਿਆ। ਕਹਿੰਦਾ ਮਾਂ ਜੇ ਤੂੰ ਆਖੇ ਤਾਂ ਬੱਚੇ ਨੂੰ ਪੁੱਛਾਂ ਨੇ ਕਿੱਥੇ ਜਾਣਾ? ਕਹਿੰਦੀ ਪੁੱਤ ਕੀ ਕਰੇਗਾ ਪੁੱਛ ਕੇ, ਆਖੇ ਜਿਹਨੇ ਦੂਰ ਜਾਣਾ ਹੋਇਆ ਨਾ, ਅਤੇ ਮੈਂ ਆਪਾਂ ਇਹਨੂੰ ਹੀ ਬਿਠਾ ਲਵਾਂਗੇ, ਬੱਚੇ ਨੂੰ ਇਹਨੂੰ ਬਿਠਾ ਲਵਾਂਗੇ। ਮਾਂ ਕਹਿੰਦੀ ਪੁੱਤ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇੱਕ ਗੱਲ ਹੈ, ਜੇ ਤੂੰ ਇਹਨੂੰ ਪੁੱਛੇਗਾ ਅਤੇ ਇਹਨੇ ਆਖਣਾ ਮੈਂ ਫਲਾਂ ਥਾਂ ਜਾਣਾ, ਤੈਨੂੰ ਤਾਂ ਕੁੜੀ ਆਪਣੇ ਧਰਮ ਦਾ ਭਰਾ ਸਮਝਣਾ ਸਤਸੰਗੇ 'ਚ, ਧਰਮ ਦਾ ਮਿੱਤਰ ਸਮਝੀ ਇਹਨੂੰ ਸਤਸੰਗੇ 'ਚ, ਤਾਂ ਬਿਠਾ ਲੈ। ਪੁੱਛਿਆ, ਉਹਨੇ ਕਾਕੇ ਦੱਸਿਆ ਵੀ ਇੱਧਰ ਜਾਣਾ ਮੈਂ, ਚਲੋ ਸਤਸੰਗੇ ਜੀ। ਕਹਿੰਦਾ ਬਹਿ ਜਾ ਘੋੜੀ, ਤੂੰ ਵੀ ਬਹਿ ਜਾ।
ਘੁੜੇ 'ਤੇ ਬੈਠ ਗਏ। ਅੱਗੇ ਰਾਤ ਆ ਗਈ, ਰਾਤ ਆਈ, ਇੱਕ ਮੁਸਾਫਰਖਾਨੇ 'ਚ ਪਹੁੰਚ ਗਏ, ਉੱਥੇ ਆਪਣਾ ਡੇਰਾ ਲਾ ਲਿਆ। ਮਾਂ ਨੇ ਗਠਰੀ ਖੋਲ੍ਹੀ, ਉਹਦੇ ਵਿੱਚ ਇੱਕ ਲਾਲ ਕੱਢਿਆ, ਕਹਿੰਦੀ ਜਾ ਪੁੱਤ ਦੁਕਾਨ 'ਤੇ ਵੇਚ ਕੇ ਅਤੇ ਦਸੀ ਦਾ ਲੈ ਕੇ ਆ, ਰਾਸ਼ਨ ਲੈ ਕੇ ਆ, ਆਪਾਂ ਲੰਗਰ ਤਿਆਰ ਕਰਾਂਗੇ। ਸੱਤ ਵਚਨ, ਉਹ ਜਦੋਂ ਲਾਲ ਲੈ ਕੇ ਗਿਆ ਨਾ, ਦੁਕਾਨ 'ਤੇ ਇਸ ਦੁਕਾਨ 'ਤੇ ਜਾ, ਦੂਜੀ ਦੁਕਾਨ 'ਤੇ ਜਾ, ਤੀਜੀ 'ਤੇ ਜਾ, ਉਹ ਆਖਣ ਵੀ ਇਹਦਾ ਮੁੱਲ ਅਸੀਂ ਦੇ ਨਹੀਂ ਸਕਦੇ। ਅੱਗੋਂ ਕੋਈ ਤੁਹਾਡੇ ਵਰਗਾ ਸਿਆਣਾ ਪੁਰਸ਼ ਮਿਲ ਕਹਿੰਦਾ ਇਸ ਤਰ੍ਹਾਂ ਕਰ, ਇਹਨੂੰ ਦੁਕਾਨਦਾਰ ਕਿਸੇ ਨਹੀਂ ਖਰੀਦਣਾ, ਇਹ ਬੇਕੀਮਤੀ ਲਾਲ ਹੈ, ਬਹੁਤ ਕੀਮਤ ਹੈ, ਇਹ ਤੂੰ ਰਾਜੇ ਦੇ ਦਰਬਾਰ 'ਚ ਜਾ, ਤੂੰ ਇਹਦਾ ਮੁੱਲ ਰਾਜਾ ਦੇਵੇਗਾ। ਸੱਤ ਵਚਨ, ਰਾਜ ਦਰਬਾਰ 'ਚ ਪਹੁੰਚ ਗਿਆ, ਜਾ ਕੇ ਰਾਜੇ ਨੂੰ ਕਹਿੰਦਾ ਰਾਜਨ ਆ ਮੈਂ ਲਾਲ ਵੇਚਣਾ, ਮੈਨੂੰ ਧਨ ਦੀ ਲੋੜ ਹੈ। ਰਾਜੇ ਨੇ ਲਾਲ ਫੜਿਆ, ਆਪਣੇ ਮਹੱਲਾਂ 'ਚ ਭੇਜ ਦਿੱਤਾ, ਰਾਣੀ ਨੂੰ ਕਹਿੰਦਾ ਤੁਸੀਂ ਪਸੰਦ ਕਰ ਲਓ ਅਤੇ ਆਪਾਂ ਇਹਦਾ ਮੁੱਲ ਦੇ ਦੇਣੇ ਇਹਦਾ। ਜਦੋਂ ਰਾਣੀਆਂ ਨੇ ਵੇਖਿਆ ਤਾਂ ਰਾਣੀਆਂ ਬੜੀਆਂ ਪ੍ਰਸੰਨ ਹੋਈਆਂ, ਕਹਿੰਦੇ ਮਹਾਰਾਜ ਜੇ ਇਹਦੇ ਨਾਲ ਕੋਈ ਹੋਰ ਲਾਲ ਮਿਲ ਜਾਵੇ ਨਾ ਤਾਂ ਸਾਡਾ ਸ਼ਿੰਗਾਰ ਬਣ ਜਾਏਗਾ ਸਾਸੰਗੇ 'ਚ। ਔਰਤ ਨੂੰ ਕੁਦਰਤੀ ਜੀਵਰਾਂ ਨਾਲ ਪਿਆਰ ਹੈ ਸਾਸੰਗੇ 'ਚ, ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪੇ ਕਿਰਪਾ ਕੀਤੀ ਹੈ, ਇਸ ਜੰਜਾਲ 'ਚੋਂ ਕੱਢਿਆ, ਨਹੀਂ ਤਾਂ ਸੰਸਾਰ 'ਤੇ ਕਿੰਨਾ ਪਿੱਛੇ ਰੋਂਦਾ ਫਿਰਦਾ ਸਾਸੰਗ 'ਚ। ਇਹ ਤੋਂ ਉਹਨਾਂ ਆਖਿਆ ਵੀ ਜਿਨ੍ਹਾਂ ਨੂੰ ਪਰਮੇਸ਼ੁਰ ਨੇ ਹੁਸਨ ਦਿੱਤਾ ਹੈ, ਜਵਾਨੀ ਦਿੱਤੀ ਹੈ, ਸੁੰਦਰਤਾ ਦਿੱਤੀ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਕੋਈ ਨਹੀਂ ਗੁਰੂ ਦੇ ਪਿਆਰੇ, ਲੋੜ ਹੀ ਕੋਈ ਨਹੀਂ ਸਾਸੰਗ 'ਚ। ਇਹ ਸਤਿਗੁਰੂ ਰਾਮ ਸਿੰਘ ਨੇ ਕਿਰਪਾ ਕੀਤੀ ਸਾਡੇ 'ਤੇ ਸਾਸੰਗ 'ਚ, ਭਾਵ ਰਾਜੇ ਨੇ ਲਾਲ ਦਾ ਮੁੱਲ ਦਿੱਤਾ, ਅੱਗੋਂ ਵਾਸਤੇ ਹੋਰ ਮੰਗ ਰੱਖੀ, ਬੱਚਾ ਮੁਸਾਫਰਖਾਨੇ 'ਚ ਆ ਗਿਆ, ਰਾਸ਼ਨ ਲਿਆਂਦਾ, ਛਕਿਆ, ਅਗਲੇ ਪਲਕ ਫਿਰ ਜਾ ਕੇ ਲਾਲ ਦਿੱਤਾ। ਰਾਜਾ ਕਹਿੰਦਾ ਕੋਈ ਅਮੀਰ ਬੰਦਾ ਜਾਪਦਾ ਪਿਆ, ਉਹ ਪ੍ਰੇਮ 'ਤੇ ਪੈਰ ਵੱਧ ਗਿਆ ਸਾਧਸੰਗਤ 'ਚ। ਤੁਹਾਡੀ ਦੁਕਾਨ 'ਤੇ ਜਦੋਂ ਇੱਕ ਵਾਰੀ ਆ ਜਾਂਦਾ ਬੰਦਾ, ਤੁਸੀਂ ਉਹਦਾ ਚੰਗਾ ਵਰਤਾਅ ਕਰਦੇ ਹੋ, ਫਿਰ ਆਉਣ ਲੱਗ ਪੈਂਦਾ, ਉਹ ਪੱਕਾ ਗਾਹਕ ਬਣ ਜਾਂਦਾ। ਇਸ ਤਰ੍ਹਾਂ ਰਾਜੇ ਦਾ ਅਤੇ ਉਸ ਸਤਸੰਗੀ ਦਾ ਪ੍ਰੇਮ 'ਤੇ ਪਿਆਰ ਬਣ ਗਿਆ ਸਾਧਸੰਗਤ 'ਚ। ਇੱਕ ਦਿਨ ਐਸਾ ਸਮਾਂ ਬਣਿਆ, ਰਾਜ ਦੇ ਮਨ 'ਚ ਬਣ ਗਿਆ ਵੀ ਆਪਣੇ ਮਿੱਤਰ ਹੈ ਮੇਰਾ, ਉਹ ਬੜਾ ਅਮੀਰ ਬੰਦਾ, ਘਰ ਦਾ ਜਾਪਦਾ ਪਿਆ, ਅਤੇ ਮੈਂ ਮਨੋਰੰਜਨ ਵਾਸਤੇ ਚੱਲਿਆ, ਸੈਰ ਸ਼ਿਕਾਰ 'ਚ ਚੱਲਿਆ, ਤਾਂ ਉਹਨੂੰ ਨਾਲ ਲੈ ਚੱਲੀਏ, ਉਹਦੇ ਪਾਸ ਹੀ ਘੋੜੀ ਹੈ। ਉਹਨੂੰ ਆਖਿਆ ਮਿੱਤਰ ਆਪਣੇ ਸ਼ਿਕਾਰ ਨੂੰ ਚੱਲਣੇ ਅੱਜ, ਕਹਿੰਦਾ ਸੱਤ ਵਜਨ। ਉਹ ਆਪਣੀ ਘੋੜੀ ਲੈ ਕੇ ਚੱਲ ਪਿਆ, ਰਾਜਾ ਆਪਣੀ ਸਵਾਰੀ 'ਤੇ ਬੈਠ ਗਿਆ, ਵਜ਼ੀਰ ਮੰਤਰੀ ਆਪਣੀ ਸਵਾਰੀ 'ਤੇ ਬੈਠ ਕੇ ਜੰਗਲ ਉਜਾੜ ਬੀਆ ਬਣ ਚੱਲ ਪਏ। ਅੱਗੋਂ ਸ਼ਿਕਾਰ ਨਿਕਲਿਆ, ਸ਼ਿਕਾਰ ਨੂੰ ਮਾਰਨ ਵਾਸਤੇ ਯਤਨ ਕੀਤਾ, ਰਾਜੇ ਨੂੰ ਪਿਆਸ ਲੱਗੀ। ਰਾਜਾ ਕਹਿੰਦਾ ਬਈ ਮੈਂ ਪਿਆਸ ਤੋਂ ਬਹੁਤ ਦੁਖੀ ਹਾਂ, ਮੈਨੂੰ ਪਾਣੀ ਚਾਹੀਦਾ, ਸ਼ਿਕਾਰ ਛੱਡ ਦਿਓ, ਪਾਣੀ ਦੀ ਭਾਲ ਕਰੋ। ਅੱਜ ਇਸ ਤਰ੍ਹਾਂ ਪਾਣੀ ਸੀ, ਜਿਸ ਤਰ੍ਹਾਂ ਪਾਣੀ ਸੀ ਕਦੇ ਮਿਲਿਆ ਕਰਦੇ ਸਾਧ ਸੰਗਤ 'ਚ, ਬੜੇ ਸਮੇਂ ਭਿਆਨਕ ਸੀ ਗੁਰੂ ਦੇ ਪਿਆਰੇ, ਲੱਗੇ ਪਾਣੀ ਦੀ ਭਾਲ ਕਰਨ, ਕਰਦੇ ਕਰਦੇ ਇੱਕ ਨਦੀ ਆ ਗਈ, ਉਹ ਨਦੀ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ ਸਾਧ ਸੰਗਤ 'ਚ, ਸਾਰ ਉੱਥੇ ਪਹੁੰਚ ਗਏ। ਰਾਜਾ ਪਾਣੀ ਪੀਣ ਲੱਗਾ ਨਦੀ ਤੋਂ, ਜਦੋਂ ਪਾਣੀ ਦਾ ਬੁੱਕ ਭਰ ਕੇ ਪੀਤਾ ਨਾ, ਰਾਜੇ ਨੇ ਇੱਕ ਆਪਣੀ ਅੰਗੂਠੀ ਛਾਪ ਪਾਈ ਸੀ, ਆਪਣੀ ਉਂਗਲ ਨੂੰ ਛਾਪ ਪਾਈ ਸੀ, ਉਹ ਛਾਪ ਨਾ ਕੁਦਰਤੀ ਪਾਣੀ 'ਚ ਡਿੱਗ ਪਈ। ਜਦੋਂ ਉਹਨੇ ਆਪਣਾ ਹੱਥ ਵੇਖਿਆ ਤਾਂ ਛਾਪ ਉਂਗਲ 'ਚ ਕੋਈ ਨਾ, ਰਾਜਾ ਜਿਵੇਂ ਸਮਾਨ ਇੱਕ ਹੋ ਗਿਆ, ਕਹਿੰਦਾ ਮਿੱਤਰ ਵਜ਼ੀਰ ਮੰਤਰੀਓ ਮੇਰੀ ਅੰਗੂਠੀ ਡਿੱਗ ਪਈ ਹੈ। ਵਜ਼ੀਰ ਮੰਤਰੀ ਅਤੇ ਮਿੱਤਰ ਕਹਿੰਦਾ ਹੱਸ ਪਏ, ਕਹਿੰਦੇ ਰਾਜਨ ਇਹ ਕਿ ਕੋਈ ਡਿੱਗ ਪਿਆ ਤਾਂ ਕੀ ਹੋ ਗਿਆ, ਆਪਾਂ ਚੱਲਦੇ ਹਾਂ ਉੱਥੇ ਜਾ ਕੇ ਹਜ਼ਾਰਾਂ ਮੰਤਰੀਆਂ ਹੋਰ ਬਣਾ ਲਾਂਗੇ, ਕਿਹੜੀ ਗੱਲ ਹੈ,
ਕੋਈ ਘੱਟ ਹੈ ਰਾਜਾ, ਤੂੰ ਤਾਂ ਕਿ ਚਿੰਤਾ ਕਿਹੜੀ ਗੱਲ ਦੀ ਕਰਨਾ ਤੂੰ ਪਿਆ। ਰਾਜਾ ਕਹਿੰਦਾ ਮੈਂ ਬਚ ਨਹੀਂ ਸਕਣਾ, ਇਹ ਸਮੁੰਦਰ ਮੇਰੀ ਪਿਆਰ ਅਤੇ ਪ੍ਰੇਮ ਹੈ ਮੇਰੀ ਸੱਤਾ। ਵਜ਼ੀਰ ਮੰਤਰੀ ਕਹਿੰਦੇ ਰਾਜਾ ਨੇ ਕੋਈ ਬਾਤ ਨਹੀਂ, ਸੁਨਿਆਰੇ ਬੜੇ ਤੇ ਸੋਹਣਾ ਬੜਾ ਅਤੇ ਤੇਰੇ ਕੋਲ ਮਾਇਆ ਬੜੀ, ਜਿੰਨੀ ਮਰਜ਼ੀ ਮੰਤਰੀਆਂ ਬਣਾ ਲਾਂਗੇ। ਮਿੱਤਰ ਕਹਿੰਦਾ ਰਾਜਣ ਇਹ ਤੂੰ ਹੱਠ ਕਿਉਂ ਕਰਨਾ ਪਿਆ, ਛੱਡ ਇਸ ਗੱਲ ਨੂੰ। ਉਹ ਰਾਜਾ ਕਹਿੰਦਾ ਮਿੱਤਰ ਤੁਹਾਨੂੰ ਨਹੀਂ ਪਤਾ ਇਸ ਸਮੁੰਦਰੀ 'ਚ ਗੁਣ ਕੀ ਸੀ। ਕਹਿੰਦੇ ਕੀ ਗੁਣ ਸੀ? ਇਹ ਗੁਣ ਇਹ ਸੀ, ਇਹ ਕਿਸੇ ਸਾਧੂ ਮਹਾਤਮਾ ਨੇ ਦਿੱਤੀ ਸੀ ਸਮੁੰਦਰੀ ਮੈਨੂੰ। ਇਹ ਸਮੁੰਦਰੀ ਦਾ ਇਸ਼ਨਾਨ ਕਰਾਉਂਦਾ ਸਾਂ, ਇਹਨੂੰ ਧੂਹ ਬੱਤੀ ਦਿੰਦਾ ਸਾਂ, ਅਤੇ ਧੂਹ ਬੱਤੀ ਦੇਣ ਦੇ ਨਾਲ ਆਕਾਸ਼ 'ਚੋਂ ਪਰੀਆਂ ਆ ਜਾਂਦੀਆਂ ਸਨ, ਦਰਗਾਹ 'ਚੋਂ ਪਰੀਆਂ ਆ ਜਾਂਦੀਆਂ ਸਨ। ਉਹ ਮੈਨੂੰ ਆਪਣੇ ਵਿਬਾਨ 'ਤੇ ਬਿਠਾ ਲੈਂਦੀਆਂ ਸਨ, ਸਾਰੀ ਰਾਤ ਫਿਰ ਵਾਯੂਮੰਡਲ ਦੇ ਸੈਰ ਕਰਾਉਂਦੀਆਂ, ਸਾਧ ਸੰਗਤ 'ਚ ਸਾਰੇ ਸਹਾਰਾ ਕਰਦੀਆਂ ਹਨ। ਜਦੋਂ ਦਿਨ ਦਾ ਚੜਾਅ ਹੁੰਦਾ ਸੀ ਮੈਨੂੰ ਆਪਣੇ ਮਹੱਲਾਂ 'ਚ ਆਪਣੀ ਸਿਜਾ 'ਤੇ ਛੱਡ ਜਾਂਦੀਆਂ ਅਤੇ ਆਪ ਤੁਰ ਜਾਂਦੀਆਂ ਸਨ। ਇਹ ਸਮੁੰਦਰੀ 'ਚ ਆ ਸਿਫਤ ਹੈ, ਤਾਂ ਮੈਂ ਕਹਿੰਦਾ ਵੀ ਸਮੁੰਦਰੀ ਬਗੈਰ ਮੈਂ ਬਚਣਾ ਨਹੀਂ। ਸਾਧ ਸੰਗਤ 'ਚ ਲੱਗੇ ਭਾਲ ਕਰਨ, ਸਮੁੰਦਰੀ ਮੇਲੇ ਨਾਲ ਪਾਣੀ ਡੂੰਘਾ ਸੀ, ਸਾਧ ਸੰਗਤ 'ਚ ਲੱਗੇ ਭਾਲ ਕਰਨ। ਰਾਜਾ ਇੰਨਾ ਦੁਖੀ ਇੰਨਾ ਪਰੇਸ਼ਾਨ ਹੋ ਕੇ ਅਖੀਰ 'ਤੇ ਕਹਿੰਦਾ ਇਹ ਵਜ਼ੀਰ ਅਤੇ ਮੰਤਰੀਓ, ਇਹ ਮੇਰੇ ਮਿੱਤਰ, ਜਿਹੜਾ ਵੀ ਇਸ ਸਮੁੰਦਰੀ ਨੂੰ ਲੱਭ ਕੇ ਮੈਨੂੰ ਦੇ ਦੇਗਾ ਮੇਰੇ ਘਰ ਇੱਕੋ ਹੀ ਕੰਨਿਆ, ਮੈਂ ਉਹਦੇ ਨਾਲ ਆਪਣੇ ਕੰਨਿਆਂ ਦਾ ਸੰਸਾਰ ਸੰਬੰਧ ਕਰ ਦਿਆਂਗਾ। ਸੰਸਾਰਕ ਸੰਬੰਧ ਕਰਨ ਤੋਂ ਬਾਅਦ ਜਦੋਂ ਮੇਰੀ ਬਿਰਧ ਅਵਸਥਾ ਆ ਜਾਵੇਗੀ ਉਹ ਰਾਜ ਦਾ ਮਾਲਕ ਬਣ ਰਾਜਾ ਬਣ ਜਾਵੇਗਾ, ਪਰ ਮੈਨੂੰ ਮੁੰਦਰੀ ਜ਼ਰੂਰ ਚਾਹੀਦੀ। ਸਾਧ ਸੰਗਤ 'ਚ ਹੁਣ ਕਿਹਦੇ ਮਨ 'ਚ ਨਹੀਂ ਇੱਛਾ ਵੀ ਮੈਂ ਰਾਜਾ ਦਾ ਜਵਾਈ ਬਣਾਂ? ਸਾਧ ਸੰਗਤ 'ਚ ਕਿਹਦੇ ਮਨ 'ਚ ਇੱਥੇ ਮੈਂ ਰਾਜਾ ਨਾ ਬਣਾ? ਲੱਗੇ ਮੁੰਦਰੀ ਦਾ ਪਾਲ ਕਰ, ਮੁੰਦਰੀ ਲੱਭਦੀ ਨਹੀਂ ਵੀ ਸਾਧ ਸੰਗਤ 'ਚ। ਅਖੀਰ ਨੂੰ ਉਹ ਜਿਹੜਾ ਛੋਟਾ ਬੱਚਾ ਘੋੜੀ 'ਤੇ ਬਿਠਾ ਖੜਿਆ ਸੀ ਨਾ, ਜਿਹੜਾ ਧਰਮ ਦਾ ਭਰਾ ਬਣਿਆ ਸੀ, ਉਹ ਕਹਿੰਦਾ ਰਾਜਣ ਇੱਕ ਮੈਂ ਬਚਨ ਕਰਾਂ ਤੇਰੇ ਨਾਲ। ਰਾਜਾ ਕਹਿੰਦਾ ਕਰ। ਕਹਿੰਦਾ ਮੈਂ ਤਾਂ ਸੰਸਾਰਕ ਸੰਬੰਧ ਨਹੀਂ ਕਰਨਾ, ਰਿਸ਼ਤਾ ਨਹੀਂ ਕਰਨਾ, ਤੂੰ ਬਚਨ ਕਰ ਭਈ ਜੇ ਮੁੰਦਰੀ ਲੱਭ ਪਵੇ ਆਹ ਜਿਹੜਾ ਮੇਰਾ ਧਰਮ ਦਾ ਭਰਾ ਬਣਿਆ ਨਾ, ਇਹਦੇ ਨਾਲ ਮੈਂ ਆਪਣੀ ਕੰਨੇ ਦਾ ਸੰਸਾਰਕ ਸੰਬੰਧ ਕਰ ਦਿਆਂਗਾ, ਤੂੰ ਬਚਨ ਕਰ ਦੇ। ਕਹਿੰਦਾ ਬਚਨ ਹੋ ਗਿਆ, ਹੋ ਗਿਆ ਬਚਨ। ਜੇ ਮੇਰੀ ਮੁੰਦਰੀ ਤੂੰ ਲੱਭ ਦੇਵੇਂ ਲੱਭ ਪਵੇ ਮੈਂ ਆਪਣੀ ਕੰਨੇ ਦਾ ਸੰਸਾਰਕ ਸੰਬੰਧ ਇਹ ਤੇਰੇ ਭਾਈ ਦੇ ਨਾਲ, ਜਿਹੜਾ ਤੇਰਾ ਧਰਮ ਦਾ ਭਰਾ ਬਣਿਆ, ਇਹਦੇ ਨਾਲ ਮੈਂ ਸੰਸਾਰ ਆਪਣੀ ਕੰਨਿਆਂ ਦਾ ਸੰਬੰਧ ਕਰ ਦਿਆਂਗਾ। ਸਾਧ ਸੰਗਤ 'ਚ ਬਚਨ ਹੋ ਗਿਆ। ਇਹ ਅਸੀਂ ਨਾ ਬੱਚਾ ਇਹ ਨਦੀ 'ਚ ਵੜ ਗਿਆ, ਨਦੀ 'ਚ ਵੜ ਕੇ ਅਤੇ ਮੁੰਦਰੀ ਲੱਭ ਲਿਆਂਦੀ। ਸਾਧ ਸੰਗਤ 'ਚ ਮੁੰਦਰੀ ਲੱਭ ਲਿਆਂਦੀ, ਰਾਜੇ ਨੂੰ ਆ ਕੇ ਫੜਾ ਦਿੱਤੀ। ਰਾਜਾ ਬੜਾ ਪ੍ਰਸੰਨ ਹੋਇਆ, ਆਪਣੇ ਘਰ ਮਹੱਲਾਂ 'ਚ ਆ ਗਏ ਸਾਧ ਸੰਗਤ 'ਚ। ਉਸ ਮੁਸਾਫਰ ਖਾਨੇ 'ਚੋਂ ਹੁਣ ਮਹੱਲਾਂ 'ਚ ਆ ਕੇ ਗੁਰੂ ਦੇ ਪਿਆਰੇ ਰਹਿਣਾ ਸ਼ੁਰੂ ਕਰਤਾ। ਰਾਜੇ ਨੇ ਸਮਝਿਆ ਮੇਰਾ ਸਰੀਰ ਬਿਰਧ ਹੋ ਗਿਆ, ਸਮਾਂ ਆ ਗਿਆ, ਉਸ ਕੰਨਿਆ ਦਾ ਸੰਸਾਰ ਸੰਬੰਧ ਕਰਤਾ ਸਾਧ ਸੰਗਤ 'ਚ। ਇਹ ਰਾਜ 'ਤੇ ਬੈਠ ਗਿਆ, ਰਾਜ 'ਤੇ ਬੈਠ ਕੇ ਲੱਗਾ ਹੁਣ ਰਾਜ ਕਰਨ ਸਾਧ ਸੰਗਤ 'ਚ। ਆਪਣੇ ਮਨ ਨੂੰ ਵਿਚਾਰ ਕਰਦਾ ਮਨਾ, ਤੂੰ ਆਪਣਾ ਪਿਛੋਕੜ ਤਾਂ ਯਾਦ ਕਰ, ਤੇਰੇ ਪਿਤਾ ਨੇ ਤੈਨੂੰ ਦੁਕਾਨ ਤੋਂ ਚਪੇੜਾ ਮਾਰ ਕੇ ਬੁਰੀ ਤਰ੍ਹਾਂ ਘਰੋਂ ਕੱਢ ਦਿੱਤਾ, ਤੇਰੇ ਪਾਸ ਕੱਖ ਨਹੀਂ ਸੀ, ਤੇਰਾ ਕੋਈ ਧਰਮ ਕਰਮ ਸੀ, ਕੋਈ ਪੁੰਨ ਕੀਤਾ ਸੀ, ਤੂੰ ਰਾਜ ਦਾ ਮਾਲਕ ਬਣ ਗਿਆ। ਸਾਧ ਸੰਗਤ 'ਚ ਸਾਰੇ ਵਿਚਾਰ ਕਰਿਆ ਕਰੋ, ਸਾਧ ਸੰਗਤ 'ਚ ਆਹ ਜਿਹੜੀਆਂ ਅੱਖਾਂ ਨੇ, ਆਹ ਜਿਹੜੇ ਕੰਨ ਨੇ, ਆਹ ਜਿਹੜੀ ਜ਼ੁਬਾਨ ਹੈ, ਆਹ ਜਿਹੜੇ ਹੱਥ ਨੇ, ਆਹ ਜਿਹੜੇ ਸਰੀਰ, ਆਹ ਜਿਹੜਾ ਪੈਰ ਨੇ,
ਵਾਲਾ ਸਰੀਰ ਹੈ, ਇਹਦੀ ਕੋਈ ਕੀਮਤ ਹੈ ਕੋਈ ਸਾਧਸੰਗ 'ਚ? ਇਹਦਾ ਕੋਈ ਮੁੱਲ ਹੈ? ਜਿਹਦਾ ਮੁੱਲ ਪੁੱਛਣਾ ਕਿਸੇ ਅੰਨੇ ਨੂੰ ਜਾ ਕੇ ਪੁੱਛੋ ਇਹਦੀ ਕਦਰ ਕੀ ਹੈ ਗੁਰੂ ਦੇ ਪਿਆਰੇ, ਜਿਹਦੇ ਕੰਨ ਨੂੰ ਜਾ ਕੇ ਪੁੱਛੋ ਵੀ ਇਹਦੀ ਕੰਨਾਂ ਦੀ ਕਦਰ ਕੀ ਹੈ, ਜਿਹਦੀ ਜ਼ੁਬਾਨ ਨੂੰ ਪੁੱਛੋ ਜਾ ਕੇ ਇਹਦੀ ਜ਼ੁਬਾਨ ਦੀ ਕਦਰ ਕੀ ਹੈ, ਉਹ ਧੰਨ ਪ੍ਰਾਥ ਛੱਡ ਦਿਓ ਨਾ ਤੁਸੀਂ, ਇਹ ਤਾਂ ਪਿੱਛੇ ਰਹਿੰਦੇ, ਇਹ ਤੁਸੀਂ ਲੈ ਲਓ ਸਾਧਸੰਗ 'ਚ। ਆੜਾ ਪਰਮੇਸ਼ਰ ਤੁਹਾਨੂੰ ਸੁੱਖ ਦਿੱਤੇ ਨੇ, ਇਹਨਾਂ ਕੋਈ ਅੰਤ ਹੈ ਕੋਈ? ਜਿਹਦਾ ਅੰਤ ਵੇਖਣਾ, ਜਿਹੜੇ ਸੜਕਾਂ ਤੁਰੇ ਉਹਨਾਂ ਜਾ ਕੇ ਵੇਖੋ, ਜਾ ਕੇ ਜਿਹੜੇ ਸੜਕਾਂ ਤੁਰੇ ਫਿਰਦੇ ਨੇ, ਸਰਦੀ ਨਾਲ ਮਰਦੇ ਫਿਰਦੇ ਨੇ ਸਾਧਸੰਗ 'ਚ, ਉਹਨਾਂ ਨੂੰ ਪੁੱਛੋ ਜਾ ਕੇ ਗੁਰੂ ਦੇ ਪਿਆਰੇ। ਆਪਣੇ ਮਨ 'ਚ ਵਿਚਾਰ ਕਰਦਾ ਪਿਆ, ਕਹਿੰਦੇ ਨੇ ਅਤ ਸੁੰਦਰ ਕੁਲੀਨ ਚਤੁਰ ਮੁੱਖ ਗਿਆਨੀ ਧਨਵੰਤ ਮ੍ਰਿਤਕ ਕਹੀਆ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸਾਧਸੰਗ 'ਚ ਅਤ ਸੁੰਦਰ, ਬੜਾ ਸੁੰਦਰ ਹੈ, ਬੜਾ ਹੁਸਨ ਹੈ, ਬੜੀ ਜਵਾਨੀ ਹੈ, ਬੜੀ ਉੱਚੀ ਕੁੱਲ ਹੈ, ਬੜਾ ਚਾਤਰ ਹੈ ਅਤੇ ਬੜੀਆਂ ਗਿਆਨ ਦੀਆਂ ਗੱਲਾਂ ਕਰਦਾ ਸਾਧਸੰਗ 'ਚ। ਇੰਨੇ ਗੁਣ ਵਿੱਚ ਹੋਣ, ਮ੍ਰਿਤਕ ਕਹੀਆ ਨਾਨਕਾ, ਉਹਨੂੰ ਮੁਰਦਾ ਸਮਝੋ ਜੇ ਭਗਵਾਨ ਦਾ ਨਾਮ ਨਹੀਂ ਜਪਦਾ ਤਾਂ ਸਾਧਸੰਗ 'ਚ, ਭਗਵਾਨ ਨਾਲ ਪ੍ਰੀਤੀ ਨਹੀਂ ਕਰਦਾ ਗੁਰੂ ਦੇ ਪਿਆਰੇ। ਆਦਿ ਆਪਣੇ ਮਨ 'ਚ ਵਿਚਾਰ ਕਰਕੇ ਲੱਗਾ ਸਾਸੇ ਧਰਮ ਕਰਮ ਕਰਨ, ਲੱਗਾ ਧਰਮ ਕਰਮ ਕਰਨ। ਕਹਿੰਦੇ ਨੇ ਦਿਨ ਕਾ ਦੀਪਕ ਸੂਰ ਹੈ, ਨਿਸ ਕਾ ਦੀਪਕ ਚੰਦ, ਦੀਪਕ ਧਰਮ ਤ੍ਰਿਲੋਕ ਕਾ ਤੇ ਕੁਲ ਕਾ ਦੀਪ ਸੁਨੰਦ। ਸੰਸਾਰ 'ਚ ਚਾਰ ਦੀਵੇ ਨੇ ਗੁਰੂ ਦੇ ਪਿਆਰਿਓ, ਦਿਨ ਦਾ ਦੀਵਾ ਸੂਰਜ, ਰਾਤ ਦਾ ਦੀਵਾ ਚੰਦਰਮਾ, ਤਿੰਨਾਂ ਲੋਕਾਂ ਦਾ ਦੀਵਾ ਧਰਮ ਕਰਮ ਕਰਨਾ ਸਾਧਸੰਗ 'ਚ। ਪਰ ਪਕਾਰ ਕਰਿਆ ਕਰੋ, ਪੁੰਨ ਕਰਿਆ ਕਰੋ ਸਾਧਸੰਗ 'ਚ। ਆਕਾਸ਼ ਲੋਕ, ਪਤਾਲ ਲੋਕ, ਮਾਤ ਲੋਕ, ਤਿੰਨਾਂ ਹੀ ਲੋਕਾਂ 'ਚ ਸੁਗੰਧੀ ਫੈਲ ਜਾਂਦੀ ਹੈ, ਖੁਸ਼ਬੂ ਫੈਲ ਜਾਂਦੀ ਸਾਧਸੰਗ 'ਚ, ਖੁਸ਼ਬੂ ਫੈਲ ਜਾਂਦੀ ਗੁਰੂ ਦੇ ਪਿਆਰੇ। ਕਿਸੇ ਖਾਨਦਾਨ ਦਾ ਪਰਿਵਾਰ ਦਾ ਦੀਵਾ ਕਿਹੜਾ? ਨੇਕ ਪੁੱਤਰ ਪੈਦਾ ਹੋਣਾ ਸਾਧਸੰਗ 'ਚ। ਚਾਰ ਦੀਵੇ ਨੇ ਸ਼ਾਸਤਰਕਾਰ ਨੇ ਆਖਿਆ ਸੰਸਾਰ 'ਚ ਗੁਰੂ ਦੇ ਪਿਆਰੇ, ਇਹਨਾਂ ਧਰਮ ਕਰਮ ਕੀਤਾ ਸਾਰੀ ਪ੍ਰਜਾ ਪ੍ਰਸੰਨ, ਵਜ਼ੀਰ ਮੰਤਰੀ ਪ੍ਰਸੰਨ, ਰਾਜ ਦਰਬਾਰ ਪ੍ਰਸੰਨ, ਸਾਧਸੰਗ 'ਚ ਸੁੱਖ ਲੈਂਦਾ ਲੈਂਦਾ ਆਪਣੇ ਮਨ 'ਚ ਵਿਚਾਰ ਗੱਲ ਆਈ ਵੀ ਮਨਾ, ਜਿਸ ਮਾਤਾ ਪਿਤਾ ਨੇ ਜਨਮ ਦਿੱਤਾ ਉਹਨੂੰ ਕੋਈ ਸੁੱਖ ਦੇਣਾ ਚਾਹੀਦਾ, ਹੁਣ ਦਾ ਕੀ ਹਾਲ ਹੋਵੇਗਾ? ਉੱਥੇ ਗੱਲ ਚਲੀ ਗਈ ਸਾਧਸੰਗ 'ਚ, ਉਹਨਾਂ ਨੂੰ ਪੁੱਛੀ ਉਹਨਾਂ ਦਾ ਕੀ ਹਾਲ ਹੈ। ਚਲੋ ਪਰਮੇਸ਼ਰ ਕਿਰਪਾ ਕਰਦੇ ਤੁਸੀਂ ਇਸ ਇਹਨਾਂ ਮੁਲਕਾਂ 'ਚ ਆਇਓ, ਕਦੇ ਨਾ ਕਦੇ ਮਨ ਚਲਾ ਹੀ ਜਾਂਦਾ ਨਾ ਵੀ ਇੰਡੀਆ 'ਚ ਫਲਾਣੇ ਰਿਸ਼ਤੇਦਾਰ ਹੈ, ਫਲਾਣਾ ਰਿਸ਼ਤੇਦਾਰ ਹੈ, ਫਲਾਣਾ ਹੈ, ਮਨ ਕਰ ਹੀ ਹੁੰਦਾ ਨਾ ਇਸ ਤਰ੍ਹਾਂ। ਫਿਰ ਮਨ ਕਰ ਹੁੰਦਾ ਭਾਈ ਤੁਹਾਡੇ 'ਤੇ ਕਿਰਪਾ, ਤਾਂ ਫਲਾਣੇ ਨੂੰ ਬੁਲਾ ਲਈਏ ਇੱਥੇ, ਫਲਾਣੇ ਨੂੰ ਬੁਲਾ ਲਈਏ ਇੱਥੇ, ਉਹ ਵੀ ਆ ਜਾਏ ਸੁੱਖ ਸਾਨੂੰ ਸੁੱਖ, ਉਹ ਵੀ ਆ ਸੁੱਖ ਲੈਣ ਆ ਕੇ, ਮਨ ਬਣ ਜਾਂਦੇ ਨੇ ਸਾਧਸੰਗ 'ਚ। ਬੱਚੇ ਨੇ ਇੱਕ ਪੱਤਰਿਕਾ ਲਿਖੀ ਸਾਧਸੰਗ 'ਚ, ਪੱਤਰਿਕਾ ਲਿਖ ਕੇ ਆਪਣਾ ਸਾਰਾ ਹਾਲ ਲਿਖ ਦਿੱਤਾ। ਇੱਕ ਦੂਤ ਨੂੰ ਬੁਲਾਇਆ, ਦੂਤ ਨੂੰ ਕਹਿੰਦਾ ਜਾ ਕੇ ਫਲਾਣੀ ਜਗ੍ਹਾ, ਫਲਾਣਾ ਪਿੰਡ, ਫਲਾਣੇ ਨਾਂ ਦਾ ਮੇਰਾ ਮਾਤਾ ਪਿਤਾ, ਜਾ ਕੇ ਪੱਤਰਿਕਾ ਦੇ ਦੇ ਜਾ ਕੇ ਉਹਨੂੰ ਸਾਧਸੰਗ 'ਚ, ਅਤੇ ਉਹਨੂੰ ਪੱਤਰਿਕਾ ਦੇ ਕੇ ਉਹਨੂੰ ਨਾਲ ਲੈ ਕੇ ਆ, ਗੁਰੂ ਦੇ ਪਿਆਰੇ ਨਾਲ ਲੈ ਕੇ ਆ। ਸੱਤ ਬਚਨ, ਦੂਤ ਨੇ ਨਮਸਕਾਰ ਕੀਤੀ, ਚੱਲ ਪਿਆ ਆਪਣੀ ਮੰਜ਼ਿਲ ਨੂੰ ਤੈਅ ਕਰਦਾ ਕਰਦਾ, ਉਸ ਪਿੰਡ ਸ਼ਹਿਰ ਪਹੁੰਚਾ, ਭਾਵ ਸ਼ਾਹੂਕਾਰ ਦੇ ਪਾਸ ਪਹੁੰਚਾ। ਜਦੋਂ ਉਹ ਪੱਤਰਿਕਾ ਚਿੱਠੀ ਦਿੱਤੀ, ਪਿਤਾ ਨੇ ਪੜ੍ਹ ਲਈ, ਸ਼ਾਹੂਕਾਰ ਨੇ ਪੜ੍ਹ ਲਈ, ਹੈਰਾਨ, ਕਹਿੰਦਾ ਮੈਂ ਤਾਂ ਆਖਿਆ ਮਰ ਗਿਆ ਹੋਵੇਗਾ, ਉਹ ਤਾਂ ਇੰਨਾ ਚਿਰ ਨਾ ਕੋਈ ਖਬਰ ਸੁਰਤ ਆਈ ਹੈ, ਤੂੰ ਕਿੱਥੇ ਹੈ? ਦੂਤ ਕਹਿੰਦਾ ਸ਼ਾਹੂਕਾਰ ਸੇਠ, ਉੱਥੇ ਰਾਜਾ ਬਣਿਆ। ਕਹਿੰਦਾ ਹੈਂ, ਚੱਲ ਕੇ ਵੇਖੋ ਚੱਲ ਕੇ
ਸ਼ਾਹੂਕਾਰ ਨੇ ਆਪਣੇ ਸਾਰੇ ਘਰ ਗੱਲ ਕੀਤੀ। ਸਾਰੇ ਹੈਰਾਨ ਵੀ ਅਸਾਂ ਤਾਂ ਚਪੇੜਾ ਮਾਰ ਕੇ ਘਰੋਂ ਕੱਢਿਆ, ਲਾਹਨਤਾਂ ਪਾ ਕੇ ਘਰੋਂ ਕੱਢਿਆ, ਅਤੇ ਉਹ ਉੱਥੇ ਰਾਜਾ ਕਿਵੇਂ ਬਣ ਗਿਆ, ਇਹ ਕੀ ਗੱਲ ਹੋਈ ਹੈ। ਜਲ ਤੇ ਥਲ ਕਰ ਥਲ ਤੇ ਕੂਆ ਕੂਬ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ ਚੜੇ ਆਕਾਸ ਗਰਾਵੈ, ਪੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਪੇਖਾਰੀ, ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਧਾਰੀ ਤੇ ਭਗਵਾਨ ਦੀ ਰਜਾਇ। ਸਾਧ ਸੰਗਤ ਚ ਕੀ ਪਤਾ ਲੱਗਦਾ ਗੁਰੂ ਦੇ ਪਿਆਰੇ। ਸ਼ਾਹੂਕਾਰ ਦੇ ਮਨ ਚ ਉਤਸ਼ਾਹ ਪੈਦਾ ਹੋ ਗਿਆ। ਦੂਜਾ, ਆਪਣੇ ਪੁੱਤਰ ਨੂੰ ਮਿਲਣ ਦੇ ਵਿੱਚ ਵੈਰਾਗ ਪੈਦਾ ਹੋ ਗਿਆ। ਸਾਧ ਸੰਗਤ ਚ ਚੱਲ ਪਏ, ਸਾਧ ਸੰਗਤ ਚ ਪਰਿਵਾਰ ਚੱਲ ਪਿਆ ਗੁਰੂ ਦੇ ਪਿਆਰੇ। ਮੰਜ਼ਿਲ ਨੂੰ ਤੈਅ ਕਰਦੇ ਕਰਦੇ ਉੱਥੇ ਪਹੁੰਚੇ। ਜਦੋਂ ਉੱਥੇ ਪਹੁੰਚੇ ਨਾ ਤੇ ਕੀ ਵੇਖਦੇ ਨੇ, ਰਾਜਾ ਸਿੰਘਾਸਨ ਤੇ ਬੈਠਾ, ਆਦੋ ਵਾਲੇ ਵਜ਼ੀਰ ਬੈਠੇ ਨੇ, ਆਦੋ ਵਾਲੇ ਪ੍ਰਜਾ ਸਾਰੀ ਬੈਠੀ ਹੈ। ਜਦੋਂ ਇਹਦੇ ਮਾਤਾ ਪਿਤਾ ਨੇ ਜਾ ਕੇ ਦਰਬਾਰ 'ਚ ਪੈਰ ਧਰਿਆ, ਇਸ ਰਾਜੇ ਨੇ, ਸਤਸੰਗੀ ਨੇ, ਪਰਉਪਕਾਰੀ ਨੇ, ਧਰਮੀ ਨੇ ਵੇਖ ਲਿਆ, ਉੱਠ ਕੇ ਖਲੋ ਗਿਆ, ਉੱਠ ਕੇ ਖਲੋ ਗਿਆ। ਜਦੋਂ ਰਾਜਾ ਉੱਠ ਕੇ ਖਲੋਤਾ ਤਾਂ ਵਜ਼ੀਰ ਮੰਤਰੀ ਖਲੋਣਾ ਹੀ ਸੀ। ਜਦੋਂ ਵਜ਼ੀਰ ਮੰਤਰੀ ਖਲੋ ਗਏ, ਸਾਰੇ ਦਰਬਾਰ ਵੀ ਖਲੋ ਗਏ। ਸਾਧ ਸੰਗਤ 'ਚ ਸਾਰਾ ਦਰਬਾਰ ਹੀ ਖਲੋ ਗਿਆ। ਜਦੋਂ ਤੁਸੀਂ ਵੇਖਿਆ, ਜਦੋਂ ਸੱਚੇ ਪਾਤਸ਼ਾਹ ਜੀ ਆਉਂਦੇ ਨੇ ਆਪਾਂ ਸਤਿਕਾਰ ਦੇ ਵਾਸਤੇ, ਸੈਂਕੜੇ ਹਜ਼ਾਰਾਂ ਲੱਖਾਂ ਤਾਂ ਉੱਠ ਕੇ ਖਲੋ ਜਾਂਦੇ ਹਾਂ ਗੁਰੂ ਦੇ ਪਿਆਰੇ, ਜਕਾਰੇ ਛੱਡਦੇ ਹਾਂ। ਫਿਰ ਸਾਧ ਸੰਗਤ 'ਚ ਖੁਸ਼ੀ ਹੁੰਦੀ ਹੈ ਗੁਰੂ ਦੇ ਪਿਆਰੇ। ਇਸੇ ਤਰ੍ਹਾਂ ਸਾਰਾ ਦਰਬਾਰ ਖਲੋ ਗਿਆ। ਸ਼ਾਹੂਕਾਰ ਹੈਰਾਨ, ਸ਼ਾਹੂਕਾਰ ਹੈਰਾਨ ਸਾਧ ਸੰਗਤ 'ਚ। ਸ਼ਾਸਤਰਕਾਰ ਭਾਈ ਗੁਰਦਾਸ ਕਹਿੰਦਾ, ਮਾਂ ਪਿਓ ਪਰ ਹਰ ਪੜ੍ਹੈ, ਵੇਦ ਭੇਦ ਨਾ ਜਾਣੈ ਕਥਾ ਕਹਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਬੜੀਆਂ ਕਥਾ ਕਹਾਣੀਆਂ ਕਰਦਾ, ਕਦੇ ਭਗਵਾਨ ਤੋਂ ਪ੍ਰਸੰਨ ਨਹੀਂ ਹੋਵੇਗਾ। ਸਾਧ ਸੰਗਤ 'ਚ ਮਾਂ ਪਿਓ ਪਰ ਹਰ ਕਰੈ ਸੇਵ, ਦੇਵੀ ਦੇਵ ਨਾ ਸੇਵ ਕਮਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਬੜੀ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਫਿਰਦਾ, ਕਦੀ ਦੇਵੀ ਦੇਵਤੇ ਪ੍ਰਸੰਨ ਨਹੀਂ ਹੋਣਗੇ। ਸਾਧ ਸੰਗਤ 'ਚ ਮਾਂ ਪਿਓ ਪਰ ਹਰ ਕਰੈ ਤਾਪ, ਵਣਖੰਡ ਭੂਲਾ ਫਿਰੇ ਬਿਬਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਤਾਂ ਬੜੇ ਤਪ ਕਰਦਾ ਫਿਰਦਾ, ਉਹ ਤਾਂ ਜੰਗਲਾਂ 'ਚ ਉਜਾੜ 'ਚ ਐਵੇਂ ਵਿਰਥ ਤੁਰਿਆ ਫਿਰਦਾ। ਸਾਧ ਸੰਗਤ 'ਚ ਮਾਂ ਪਿਓ ਪਰ ਹਰ ਨਾਵਣ, ਅੜਸੜ ਤੀਰਥ ਘੁੰਮਣ ਵਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਬੜੇ ਤੀਰਥ ਯਾਤਰਾ ਕਰਦਾ ਫਿਰਦਾ, ਉਹ ਤਾਂ ਘੁੰਮਣ ਘੇਰੀ 'ਚ ਪੈ ਗਿਆ ਮਨੁੱਖ। ਸਾਧ ਸੰਗਤ 'ਚ ਘੁੰਮਣ ਘੇਰੀ, ਪਾਣੀ ਇਕੱਠਾ ਹੋ ਜਾਂਦਾ, ਇਹੋ ਜਿਹੀ ਚੱਕੀ ਬਣ ਜਾਂਦੀ ਹੈ, ਗੋਲ ਬਣ ਜਾਂਦੀ ਹੈ, ਉਹਦੇ 'ਚ ਮਨੁੱਖ ਫਸ ਜਾਂਦਾ। ਉਹ ਪਾਣੀ ਚੱਕੀ ਥੱਲੇ ਲੈ ਜਾਂਦੀ ਹੈ, ਜਿਹਨਾਂ 'ਚ ਮਨੁੱਖ ਮਰਦਨ 'ਚ ਉੱਤੇ ਹੁੰਦਾ ਹੀ ਨਹੀਂ। ਸਾਧ ਸੰਗਤ 'ਚ ਉਹ ਤਾਂ ਮੈਨੂੰ ਘੁੰਮਣ ਘੇਰੀ 'ਚ ਪੈ ਗਿਆ ਗੁਰੂ ਦੇ ਪਿਆਰੇ। ਕਹਿੰਦੇ ਨੇ ਮਾਂ ਪਿਓ ਪਰ ਹਰ ਕਰੈ ਦਾਨ, ਬੇਈਮਾਨ ਅਗਿਆਨ ਪੁਰਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਬੜੇ ਦਾਨ ਪੁੰਨ ਕਰਦਾ, ਉਹ ਤਾਂ ਬੇਈਮਾਨ ਅਗਿਆਨੀ ਪੁਰਸ਼ ਹੈ। ਸਾਧ ਸੰਗਤ 'ਚ ਮਾਂ ਪਿਓ ਪਰ ਹਰ ਕਰੈ ਵਰਤ, ਮਰ ਮਰ ਜੰਮੇ ਦੁੱਖ ਵਿਹਾਣੀ। ਜਿਹੜਾ ਮਾਤਾ ਪਿਤਾ ਦਾ ਸੇਵਾ ਸਤਿਕਾਰ ਛੱਡ ਕੇ ਬੜੇ ਵਰਤ ਰੱਖਦਾ ਫਿਰਦਾ, ਉਹ ਤਾਂ ਜੰਮਦਾ ਮਰਦਾ ਰਹੇਗਾ। ਗੁਰ ਪਰਮੇਸ਼ੁਰ ਸਾਰ ਨਾ ਜਾਣੀ, ਉਹਨੇ ਗੁਰੂ ਦੀ ਪਰਮੇਸ਼ੁਰ ਨੂੰ ਸਾਰ ਨੂੰ ਜਾਤਾ ਹੀ ਨਹੀਂ। ਸਾਧ ਸੰਗਤ 'ਚ ਰਾਜਾ ਖਲੋ ਗਿਆ, ਮਾਤਾ ਪਿਤਾ ਦਾ ਸਤਿਕਾਰ ਕਰਕੇ। ਸਾਧ ਸੰਗਤ 'ਚ ਜਲ ਸਿੰਘਾਸਨ 'ਤੇ ਬੈਠੇ, ਰਾਜੇ ਨੇ ਨਮਸਕਾਰ ਕੀਤੀ, ਪੁੱਤਰ ਨੇ ਨਮਸਕਾਰ ਕੀਤੀ, ਪਿਓ ਨੇ ਗਲਵਕੜ 'ਚ ਲੈ ਲਿਆ। ਸਾਧ ਸੰਗਤ 'ਚ ਗਲਵਕੜੀ ਲੈ ਲਿਆ, ਸਾਰੇ ਬੈਠ ਗਏ, ਵਜ਼ੀਰਾਂ ਮੰਤਰੀਆਂ ਸਤਿਕਾਰ ਕੀਤਾ, ਪ੍ਰਜਾ ਵਾਸੀਆਂ ਸਤਿਕਾਰ ਕੀਤਾ। ਸਾਧ ਸੰਗਤ 'ਚ ਸਾਰੀ ਵਾਰਤਾ ਬੈਠੇ ਬੈਠੇ
ਪਿਤਾ ਕਹਿੰਦਾ ਪੁੱਤਰ ਮੈਂ ਤਾਂ ਸਮਝਿਆ ਸੀ ਤੂੰ ਮਰ ਗਿਆ ਹੋਵੇਗਾ। ਕਹਿੰਦਾ ਤੁਹਾਡੇ ਸਾਹਮਣੇ ਪਿਤਾ ਜੀ ਬੈਠਾ, ਮੈਂ ਤੁਹਾਡੇ ਸਾਹਮਣੇ ਹਾਂ। ਇੱਥੇ ਪੁੱਤਰ ਕਿਸ ਤਰ੍ਹਾਂ? ਅਖੇ ਪਾਸੇ ਤੁਹਾਡੀ ਕਿਰਪਾ ਨਾਲ ਹੀ ਹੈ, ਤੁਹਾਡੀ ਕਿਰਪਾ ਨਾਲ ਸਾਧਸੰਗਤ 'ਚ ਰਾਜਾ ਹੈਰਾਨ, ਪੁੱਤਰ ਪਿਤਾ ਹੈਰਾਨ ਸਾਧਸੰਗਤ 'ਚ। ਇਹ ਪਰਮੇਸ਼ੁਰ ਦੀ ਕਿਰਪਾ ਹੀ ਹੈ, ਕਿਰਪਾ ਹੈ ਪਰਮੇਸ਼ੁਰ ਦੀ। ਲਓ ਸਾਧਸੰਗਤ ਜੀ, ਅਜੇ ਥੋੜ੍ਹਾ ਹੀ ਸਮਾਂ ਹੋਇਆ, ਉਹ ਜਿਹੜੀ ਮਾਤਾ ਸੀ ਨਾ, ਉਹ ਕਹਿੰਦੀ ਆ ਪੁੱਤਰ ਹੁਣ ਤੇਰੇ ਮਾਤਾ ਪਿਤਾ ਤੇਰੇ ਕੋਲ ਆ ਗਏ ਨੇ, ਅਤੇ ਮੈਨੂੰ ਪਿੱਛਾ ਯਾਦ ਆ ਗਿਆ, ਮੈਂ ਆਪਣੇ ਘਰ ਜਾਣਾ ਹੁਣ। ਬੱਚਾ ਕਹਿੰਦਾ, ਰਾਜਾ ਕਹਿੰਦਾ, ਸਤਸੰਗੀ ਕਹਿੰਦਾ, ਪਰਉਪਕਾਰੀ ਕਹਿੰਦਾ, ਧਰਮੀ ਕਹਿੰਦਾ, ਮਾਂ ਤੇਰੀ ਕਿਰਪਾ ਨਾਲ ਤਾਂ ਮੈਨੂੰ ਰਾਜ ਮਿਲਿਆ, ਅਤੇ ਕੋਈ ਤਕਲੀਫ ਹੈ ਤੇਰੀ ਸੇਵਾ 'ਚ ਫਰਕ ਹੈ ਤਾਂ ਮੈਨੂੰ ਦੱਸ, ਮੈਂ ਉਹ ਕਮੀ ਪੂਰੀ ਕਰ ਦਿੰਦਾ, ਅਤੇ ਤੂੰ ਮੇਰੇ ਕੋਲ ਰਹੋ, ਇੱਥੇ ਮੇਰੇ ਪਾਸ ਰਹੋ ਤੂੰ। ਨਹੀਂ ਪੁੱਤ, ਮੈਨੂੰ ਪਿੱਛਾ ਯਾਦ ਆ ਗਿਆ, ਮੈਂ ਆਪਣੇ ਪਿੱਛੇ ਜਾਣਾ, ਮੈਂ ਘਰ ਆਪਣੇ ਜਾਣਾ। ਇੱਕ ਦੋ ਚਾਰ ਪੰਜ ਸੱਤ ਆਖਿਆ, ਪਰ ਮਾਂ ਕਹਿੰਦੀ ਮੈਂ ਜਾਣਾ। ਰਾਜੇ ਨੇ ਆਪਣੇ ਨੌਕਰ ਨੂੰ ਆਖਿਆ ਵੀ ਮੈਂ ਸਾਡਾ ਘੋੜੇ ਤਿਆਰ ਕਰ ਦਿਓ, ਉਹਨੇ ਸਵਾਰੀ ਤਿਆਰ ਕਰਤੀ। ਜਦੋਂ ਮਾਤਾ ਬਹਿ ਗਈ ਨਾ, ਉਹ ਜਿਹੜਾ ਬੱਚਾ ਸੀ ਨਾ, ਉਹ ਵੀ ਤਿਆਰ ਹੋ ਗਿਆ। ਕਹਿੰਦਾ ਵੀਰ, ਥੋੜ੍ਹੇ ਸਮੇਂ ਨੂੰ ਫਿਰ ਮੈਨੂੰ ਜੋ ਇਕੱਲੇ ਨੂੰ ਛੱਡ ਜਾਏਗਾ, ਫਿਰ ਤੈਨੂੰ ਜਾਣਾ ਪਵੇਗਾ, ਅਤੇ ਇੱਕੋ ਵਾਰੀ ਕੰਮ ਲਏ, ਮੈਂ ਵੀ ਆਪਣੇ ਘਰ ਜਾਣਾ, ਮੈਨੂੰ ਵੀ ਘਰ ਯਾਦ ਆ ਗਿਆ। ਕਹਿੰਦਾ ਮਿੱਤਰ, ਤੂੰ ਮੇਰਾ ਧਰਮ ਦਾ ਮਿੱਤਰ ਬਣਿਆ, ਧਰਮ ਦਾ ਭਰਾ ਬਣਿਆ, ਮੇਰੇ ਪਾਸ ਰਹੋ ਤੂੰ। ਕਹਿੰਦਾ ਮਿੱਤਰ, ਹੈ ਤਾਂ ਠੀਕ ਸੀ ਗੱਲ, ਪਰ ਉਹ ਮਾਂ ਚਲੀ ਤਾਂ ਮੇਰਾ ਹੀ ਮਨ ਕਰਦਾ, ਮੈਂ ਵੀ ਤੁਰ ਜਾਵਾਂ। ਬੜਾ ਆਖਿਆ, ਨਾ ਮੰਨੇ ਸਾਧਸੰਗਤ 'ਚ, ਨਾ ਮੰਨੇ। ਰਾਜੇ ਤੇ ਪਰ ਪਕਾਰ ਕੀਤਾ ਸੀ। ਕਹਿੰਦਾ ਹੁਣ ਚਲੋ, ਜਿਵੇਂ ਕਹਿੰਦੇ ਨੇ, ਰਾਜਾ ਬੈਠ ਗਿਆ, ਮਾਤਾ ਬੈਠ ਗਈ, ਬੱਚਾ ਬੈਠ ਗਿਆ, ਚੱਲ ਪਈ ਸਵਾਰੀ ਸਾਧਸੰਗਤ 'ਚ। ਚੱਲਦੇ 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 ਉਜਾੜ ਬੀਆ ਬਣ ਜੰਗਲ ਆ ਗਿਆ। ਮਾਂ ਕਹਿੰਦੀ, ਪੁੱਤ ਆ ਸਵਾਰੀ ਘੋੜੀ ਨੂੰ ਖਿਲਾਰ, ਮੈਨੂੰ ਉਤਾਰ ਦੇ। ਤੇ ਰਾਜਾ ਕਹਿੰਦਾ, ਮਾਂ ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ, ਕੋਈ ਘਰ ਨਹੀਂ, ਕੋਈ ਬੰਦਾ ਨਹੀਂ ਦਿਸਦਾ, ਤੈਨੂੰ ਕਿੱਥੇ ਉਤਾਰਦੇ ਹਾਂ? ਹਾਂ ਪੁੱਤ, ਮੇਰਾ ਘਰ ਆ ਗਿਆ, ਹੁਣ ਮੇਰੀ ਜਗ੍ਹਾ ਆ ਗਈ, ਇੱਥੇ ਮੇਰਾ ਘਰ ਹੈ। ਮਾਂ ਕੋਈ ਦੇਖਦਾ, ਇੰਨਾ ਕੋਈ ਘਰ ਨਹੀਂ, ਕੋਈ ਇੱਥੇ ਬੰਦਾ ਪਰਿੰਦਾ ਨਹੀਂ, ਕਿਸੇ ਤੈਨੂੰ ਕਿੱਥੇ ਉਤਾਰਦਾ ਜੰਗਲ 'ਚ? ਆਰਬੀਆਂ ਪਾਪ ਕਰਾਂ ਮੈਂ ਤੈਨੂੰ ਉਤਾਰ ਕੇ? ਨਹੀਂ ਪੁੱਤ, ਜਦੋਂ ਮੈਂ ਜੋ ਕਿ ਨਹੀਂ ਉਤਾਰ ਦੇ, ਇੱਥੇ ਮੇਰਾ ਘਰ ਆ ਗਿਆ। ਜਦੋਂ ਮਾਂ ਨੇ ਦੋ ਚਾਰ ਵਾਰੀ ਆਖਿਆ ਨਾ, ਅਤੇ ਰਾਜਾ ਨੂੰ ਕੀ ਕਰਦਾ, ਬੱਚਾ ਕੀ ਕਰਦਾ ਸਾਧਸੰਗਤ 'ਚ? ਜਦੋਂ ਮਾਂ ਉਤਰੀ ਨਾ ਥੱਲੇ ਘੋੜੀ ਤੋਂ, ਸਵਾਰੀ ਤੋਂ, ਅਤੇ ਮਾਂ ਕਹਿੰਦੀ ਹੈ, ਪੁੱਤ ਤੂੰ ਮੈਨੂੰ ਪਛਾਤਾ ਨਹੀਂ, ਮੈਂ ਕੌਣ ਆ? ਮੈਨੂੰ ਪਛਾਤਾ ਨਹੀਂ ਤੂੰ? ਕਹਿੰਦਾ ਨਹੀਂ ਮਾਂ। ਕਹਿੰਦੀ ਮੈਂ ਗਊਆਂ ਜੀ ਦੇ ਵਾਸਤੇ ਤੂੰ ਮਾਰ ਖਾਧੀ ਸੀ ਸਾਧਸੰਗਤ 'ਚ, ਓਹੋ ਖਾਧੀ ਸੀ ਨਾ ਮਾਰ ਮੇਰੇ ਵਾਸਤੇ, ਪਿਓ ਨੂੰ ਚਪੇੜਾਂ ਮਾਰੀਆਂ ਸਨ ਨਾ, ਘਰੋਂ ਕੱਢਤਾ ਸੀ ਨਾ, ਉਹ ਜਿਹੜਾ ਤੂੰ ਬੈਠਾ ਰਿਹਾ ਹੈ, ਸੁਣ ਕੇ ਆਇਆ ਹੈ ਨਾ ਸਾਧਸੰਗ ਦੇ ਵਿੱਚ ਵੀ ਗਊ 'ਤੇ ਰਹਿਮ ਕਰਨਾ ਚਾਹੀਦਾ, ਮੈਂ ਉਹ ਗਊ ਹਾਂ, ਤੂੰ ਰਹਿਮ ਕੀਤਾ ਸੀ, ਧਰਮ ਕਰਮ ਕੀਤਾ ਸੀ, ਉਹਦਾ ਮੈਂ ਹਰਜਾਨਾ ਦਿੱਤਾ ਤੈਨੂੰ, ਰਾਜ 'ਤੇ ਬਿਠਾ ਕੇ ਆਈਆਂ ਤੈਨੂੰ ਸਾਧਸੰਗਤ 'ਚ, ਬਿਠਾ ਕੇ ਗਊ ਅਲੋਪ ਸਾਧਸੰਗਤ 'ਚ, ਬੁੱਢੜੀ ਅਲੋਪ ਗੁਰੂ ਦੇ ਪਿਆਰੇ। ਉਹਦਾ ਬੱਚਾ ਸੀ ਨਾ, ਉਹ ਕਹਿੰਦਾ ਵੀਰ ਮੈਂ ਵੀ ਇੱਥੇ ਉਤਰ ਜਾਂਦਾ। ਕਹਿੰਦਾ ਵੀਰ ਤੂੰ ਇੱਥੇ ਕਿੱਥੇ ਉਤਰ ਜਾਂਦਾ? ਕਹਿੰਦਾ ਹੁਣ ਤੂੰ ਕਿੱਥੇ ਗਾ ਜਾਵੇਂਗਾ ਪਿਆ, ਮੈਨੂੰ ਇੱਥੇ ਤਾਰ ਦੇ। ਉਹ ਵੀ ਉਤਰਿਆ, ਕਹਿੰਦਾ ਤੂੰ ਮੈਨੂੰ ਪਛਾਤਾ ਨਹੀਂ, ਮੈਂ ਕੌਣ ਆ? ਕਹਿੰਦਾ ਨਹੀਂ ਪਛਾਤਾ। ਕਹਿੰਦਾ ਜਦੋਂ ਚਪੇੜਾ ਖਾ ਕੇ ਘਰੋਂ ਨਿਕਲਿਆ ਸੀ ਨਾ, ਅਤੇ ਜਿਹੜਾ ਸੱਪ ਦੇ ਮੂੰਹ 'ਚ ਡੱਡੂ ਪਾਇਆ ਸੀ ਨਾ ਸੱਪ ਨੇ ਖਾਣ ਵਾਸਤੇ, ਅਤੇ ਤੂੰ ਬਚਾਇਆ ਸੀ, ਮੈਂ ਉਹ ਡੱਡੂ ਹਾਂ,
ਤੈਨੂੰ ਪਤਾ ਜਦੋਂ ਰਾਜੇ ਦੀ ਮੁੰਦਰੀ ਦਰਿਆ 'ਚ ਨਦੀ 'ਚ ਡਿੱਗ ਪਈ ਸੀ, ਸਭ ਨੇ ਜ਼ੋਰ ਲਾ ਲਿਆ, ਮੁੰਦਰੀ ਨਾ ਪ੍ਰਾਪਤ ਹੋਈ। ਜਦੋਂ ਮੈਂ ਵੇਖ ਲਿਆ ਸਾਰਾ ਜ਼ੋਰ ਲਾ ਲਿਆ ਅਤੇ ਮੈਂ ਆਖਿਆ, ਰਾਜਣ ਜੇ ਮੁੰਦਰੀ ਮਿਲ ਜਾਵੇ ਤਾਂ ਤੂੰ ਮੇਰੇ ਧਰਮ ਦੇ ਭਰਾ ਨਾਲ ਆਪਣੀ ਕਿੰਨੇ ਸੰਸਾਰ ਸੰਬੰਧ ਕਰ ਦੇਗਾ। ਜਦੋਂ ਬਚਨ ਲੈ ਲਿਆ ਅਤੇ ਵੀਰ ਜਦੋਂ ਮੈਂ ਪੰਜ ਵੜਿਆ ਮੈਂ ਡੱਡੂ ਬਣ ਗਿਆ ਸਾਂ, ਮੈਂ ਡੱਡੂ ਬਣ ਗਿਆ ਸਾਂ। ਡੱਡੂ ਬਣ ਕੇ ਉਹ ਤੇਰੀ ਮੁੰਦਰੀ ਤੈਨੂੰ ਲਿਆ ਕੇ ਦਿੱਤੀ, ਉਹ ਵੀ ਅਲੋਪ ਸਾਧ ਸੰਗਤ 'ਚ, ਉਹ ਵੀ ਅਲੋਪ ਵੀ ਦਿੱਤਾ। ਰਾਜਾ ਹੁਣ ਉੱਥੇ ਖਲੋਤਾ ਇਕੱਲਾ ਸਾਧ ਸੰਗਤ ਨਾਲ, ਚਲੀਏ ਘਰ ਨੂੰ। ਰਾਜਾ ਵਾਪਸ ਆ ਗਿਆ ਸਾਧ ਸੰਗਤ 'ਚ, ਵਾਪਸ ਆ ਕੇ ਆਪਣੇ ਪਿਤਾ ਨੂੰ ਸਾਰੀ ਗੱਲ ਸਮਝਾਈ, ਪਿਤਾ ਜੀ ਆਹ ਵਾਰਤਾ ਮੇਰੇ ਨਾਲ ਵਰਤੀ ਜੇ, ਉਹ ਜੀ ਬੁੱਢੜੀ ਸੀ ਨਾ, ਉਹ ਜਿਹੜੀ ਗਊ ਤੋਂ ਮੈਨੂੰ ਮਾਰ ਹੈ ਜੀ, ਉਹ ਗਊ ਸਜੇ, ਉਹ ਗਊ ਸਜੇ ਸਾਧ ਸੰਗਤ 'ਚ। ਪਿਤਾ ਕਹਿੰਦਾ ਧੰਨ ਪੁੱਤਰ ਤੂੰ ਹੈ ਸਾਧ ਸੰਗਤ 'ਚ, ਧੰਨ ਪੁੱਤਰ ਤੂੰ ਗੁਰਦੇ ਪਿਆਰੇ। ਹਜ਼ੂਰ ਪਾਤਸ਼ਾਹ ਕਹਿੰਦੇ ਨੇ ਕਿਣਕਾ ਇੱਕ ਜੀਆ ਵਸਾਵੈ ਤਾਂ ਕਿ ਮਹਿਮਾ ਗਣੀ ਨਾ ਆਵੇ ਸਾਧ ਸੰਗਤ 'ਚ। ਸਾਧੂ ਮਹਾਤਮਾ ਦੇ ਬਚਨ, ਸਤਸੰਗ ਦੇ ਬਚਨ, ਸਤਿਗੁਰਾਂ ਦੇ ਉਪਦੇਸ਼, ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ ਸਾਧ ਸੰਗਤ 'ਚ। ਕਿਣਕਾ ਮਾਤਰ ਇੱਕ ਅੱਖਰ ਹਿਰਦੇ 'ਚ ਵੱਸ ਜਾਵੇ, ਲੋਕ ਅਤੇ ਪਰਲੋਕ ਭਲੇ ਹੋ ਜਾਂਦੇ ਨੇ ਸਾਧ ਸੰਗਤ 'ਚ, ਭਲਾ ਹੋ ਜਾਂਦਾ ਗੁਰਦੇ ਪਿਆਰਿਓ। ਓਏ ਪਿਤਾ ਨੇ ਪੁੱਤਰ ਨੂੰ ਨਮਸਕਾਰ ਕੀਤੀ ਸਾਧ ਸੰਗਤ ਦਾ, ਪੁੱਤਰ ਧੰਨ ਤੂੰ ਹੈ ਜਿਹਦੀ ਕਿਰਪਾ ਦੇ ਨਾਲ ਅੱਜ ਮੇਰਾ ਹੀ ਸਿਰ ਉੱਚਾ ਹੋ ਗਿਆ ਸਾਧ ਸੰਗਤ 'ਚ, ਉੱਚਾ ਹੋ ਗਿਆ। ਇਸ ਵਾਸਤੇ ਦਾਸ ਨੇ ਪ੍ਰਾਰਥਨਾ ਕੀਤੀ ਹੈ, ਯਤਨ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ, ਜੋ ਸਾਧੂ ਸੰਤਾਂ ਮਹਾਤਮਾ ਦੇ ਬਚਨ ਨੇ, ਸ਼ਾਸਤਰਾਂ ਵੇਦਾਂ ਦੇ ਬਚਨ ਨੇ, ਉਹਨਾਂ 'ਤੇ ਅਮਲ ਕੀਤਾ ਜਾਵੇ, ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ 'ਤੇ ਅਮਲ ਕੀਤਾ ਜਾਵੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਦੁੱਖ ਪਰ ਹਰ ਸੁਖ ਕਰ ਲੈ ਜਾਏ ਸਾਧ ਸੰਗਤ 'ਚ। ਇਹ ਸਰਵਨ ਭਗਤੀ ਤੁਹਾਡੀ ਕਰਦੇ ਹੋ ਪਏ ਸਾਧ ਸੰਗਤ 'ਚ, ਸਰਵਨ ਭਗਤੀ ਕਰਕੇ ਅਤੇ ਫਿਰ ਵਿਚਾਰ ਕਰਨਾ ਵੀ ਆਹ ਜਿਹੜਾ ਸਤਿਗੁਰਾਂ ਦੇ ਬਚਨ ਨੇ, ਉਪਦੇਸ਼ਕ ਦੇ ਵਕਤਾ ਦੇ ਬਚਨ ਨੇ, ਜੇ ਆਪਾਂ ਇਹਨਾਂ ਨੂੰ ਗਹਿਣਾਂਗੇ ਤਾਂ ਕਿੰਨਾ ਕੁ ਸੁੱਖ ਮਿਲੇਗਾ ਸਾਨੂੰ, ਕਿੰਨਾ ਕੁ ਸੁੱਖ ਮਿਲੇਗਾ। ਉਹਨੂੰ ਮਨ ਨੂੰ ਉਸ ਬਚਨ ਨੂੰ ਮੰਨ ਲੈਣਾ, ਫਿਰ ਉੱਤੇ ਅਮਲ ਕਰਨਾ ਸਾਧ ਸੰਗਤ 'ਤੇ, ਫਿਰ ਕੀ ਹੋਏਗਾ, ਦੁੱਖ ਪਰ ਹਰ ਸੁਖ ਕਰ ਲਿਆ ਜਾਏ, ਸਾਰੇ ਦੁੱਖਾਂ ਦੀ ਨਿਵਿਰਤੀ ਹੋਏਗੀ, ਸੁੱਖਾਂ ਦੀ ਪ੍ਰਾਪਤੀ ਹੋਏਗੀ ਸਾਧ ਸੰਗਤ 'ਚ। ਇਸ ਵਾਸਤੇ ਸੱਚੇ ਪਾਈ ਕਿਰਪਾ ਕਰੇ, ਸਤਸੰਗ ਸਾਰਿਆਂ ਧੰਨਾਂ ਤੋਂ ਵੱਡਾ ਧੰਨ ਹੈ ਸਾਧ ਸੰਗਤ 'ਚ, ਜਿਸ ਦੇ ਕਰਨ ਦੇ ਨਾਲ ਆਪਣਾ ਲੋਕ ਅਤੇ ਪ੍ਰਲੋਕ ਸਫਲ ਹੁੰਦਾ ਹੈ। ਇਸ ਮਨੁੱਖ ਨੂੰ ਪਤਾ ਲੱਗਦਾ ਵੀ ਮੈਂ ਮਨੁੱਖ ਹਾਂ, ਅਤੇ ਮਨੁੱਖ ਤਾਂ ਕਹਾਣ ਦਾ ਹੱਕ ਦੇ, ਮਨੁੱਖ ਦਾ ਗੁਣ ਵਿੱਚ ਮਿਲਦੇ ਨੇ ਸਾਧ ਸੰਗਤ 'ਚ, ਮਨੁੱਖਤਾ ਦੇ ਗੁਣ ਨਹੀਂ ਮਿਲਦੇ। ਜਿਵੇਂ ਮਨੁੱਖ ਤੁਰਿਆ ਫਿਰਦਾ, ਪਸ਼ੂ ਪੰਛੀ ਤੁਰੇ, ਤਾਂ ਮਨੁੱਖ ਤੁਰਿਆ ਫਿਰਦਾ ਸਾਧ ਸੰਗਤ 'ਚ, ਇਹ ਕਿਹੜੀ ਗੱਲ ਹੈ ਗੁਰੂ ਦੇ ਪਿਆਰੇ। ਜੰਗਲ ਦੇ ਜਾਣੋ ਤੁਰੇ ਫਿਰਦੇ ਨੇ ਨਾ, ਆ ਪਸ਼ੂ ਪੰਛੀ ਤੁਰੇ ਫਿਰਦੇ ਨੇ ਨਾ, ਇਸ ਤਰ੍ਹਾਂ ਮਨੁੱਖ ਤੁਰਿਆ ਫਿਰਦਾ ਜਿਹ 'ਚ ਗੁਣ ਕੋਈ ਨਹੀਂ ਤਾਂ ਸਾਧ ਸੰਗਤ 'ਚ। ਇਸ ਵਾਸਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਬੜਾ ਯਤਨ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਸਤਸੰਗ ਕਰਨ ਦੀ, ਉਹਤੇ ਵਿਚਾਰ ਕਰਨ ਦੀ, ਉਹਤੇ ਅਮਲ ਕਰਨ ਦੀ, ਉਹਤੇ ਅਮਲ ਕਰਨ ਦੀ ਸਾਧ ਸੰਗਤ 'ਚ। ਜਦੋਂ ਆਦਮੀ ਅਮਲ ਕਰਦਾ ਦੁੱਖਾਂ ਦੀ ਨਿਵਿਰਤੀ ਹੁੰਦੀ ਹੈ, ਸੁੱਖਾਂ ਦੀ ਪ੍ਰਾਪਤੀ ਹੋਇਆ ਕਰਦੀ ਹੈ ਸਾਧ ਸੰਗਤ 'ਚ। ਇਹਨਾਂ ਸ਼ਬਦਾਂ ਦੇ ਨਾਲ ਦਾਸ ਬਖਸ਼ਿਸ਼ ਮੰਗਦਾ, ਇਹ ਤੁਹਾਡੇ 'ਚ ਪ੍ਰਾਰਥਨਾ, ਇਹ ਸੀ ਤੁਹਾਡੇ ਸੁਣ ਦਾ ਫਲ, ਤੁਹਾਡੇ ਧਰਮ ਕਰਮ ਦਾ ਫਲ, ਤੁਹਾਡੇ ਪਰਉਪਕਾਰ ਕਰਨ ਦਾ ਫਲ, ਅਤੇ ਤੁਹਾਡੇ ਧਰਮ 'ਤੇ ਚੱਲਣ ਦਾ ਫਲ ਸਾਧ ਸੰਗਤ 'ਚ। ਇੱਕ ਪ੍ਰਮਾਣ 'ਚ ਮੈਂ ਸਾਰੀਆਂ ਗੱਲਾਂ ਸਿੱਧ ਕਰਤੀਆਂ ਨੇ ਗੁਰੂ ਦੇ ਪਿਆਰਿਓ। ਇਸ ਵਾਸਤੇ ਯਤਨ ਕਰਿਆ ਕਰੋ, ਇਹ ਸੰਸਾਰ ਦੇ ਵਿੱਚ ਪਾਰੇ ਉਪਕਾਰ ਔਰ ਨਾਮ ਕੇ ਤੁਲ ਨਹੀਂ, ਜਗ ਭੀਤਰ ਤਪ ਕਰਾਰੇ,
ਪਰ ਉਪਕਾਰ ਕਰਾ ਨਿਰਪ ਬਿਕਰਮ ਤਾਹੇ ਭਣੈ ਜਗ ਮੈਂ ਜਸ ਸਾਰੇ, ਪਰ ਉਪਕਾਰ ਨਾ ਨਾਮ ਜਪੈ ਨਰਪੰਸ ਪਖਾਣ ਬਿਨਾ ਪਸੁਆਰੇ, ਸਫਲ ਜਨਮ ਤਿਸ ਕਾ ਜਗ ਭੀਤਰ ਜੋ ਨਾਮ ਜਪੈ ਚਿਤ ਪਾਰੇ ਉਪਕਾਰੇ। ਸਾਧ ਸੰਗਤ ਜੀ ਕਹਿੰਦੇ ਨੇ ਨਾਮ ਕੇ ਤੁਲ ਨਹੀਂ ਜਗ ਬੇ ਸੰਸਾਰ ਚ ਨਾਮ ਜਪਣਾ ਤੇ ਪਰ ਉਪਕਾਰ ਕਰਨ ਦੇ ਬਰਾਬਰ ਹੋਰ ਕੋਈ ਚੀਜ਼ ਨਹੀਂ। ਸਾਧ ਸੰਗਤ ਜੀ ਰਾਜੇ ਬਿਕਰਮਾਜੀਤ ਨੇ ਪਰ ਉਪਕਾਰ ਕੀਤਾ, ਜਿੰਨਾ ਚਿਰ ਚੰਦ ਸਮਾਨ ਜਿਮੀ ਤੇ ਸੂਰਜਾਂ ਦਾ ਨਾਮ ਰੋਸ਼ਨ ਰਵੇਗਾ। ਸਾਧ ਸੰਗਤ ਜੀ ਪਰ ਉਪਕਾਰ ਨਾ ਨਾਮ ਜਪੇ, ਜਿਹੜਾ ਮਨੁੱਖ ਨਾ ਪਰ ਉਪਕਾਰ ਕਰਦਾ ਤੇ ਨਾ ਪਰ ਨਾ ਨਾਮ ਜਪਦਾ ਉਹ ਤੇ ਬਗੈਰ ਸਿੰਘਾਂ ਤੇ ਬਗੈਰ ਪੂਛਲ ਤੋਂ ਪਸ਼ੂ ਵੇ। ਸਾਧ ਸੰਗਤ ਜੀ ਪਸ਼ੂ ਦੇ ਬਰਾਬਰ ਹੈ। ਸਫਲ ਜਨਮ ਤੇ ਸਕਾ ਜਗ ਪੀਤਰ ਜੋ ਨਾਮ ਜਪੈ ਚਿਤ ਪਾਰੇ ਪਕਾਰੇ, ਸਫਲ ਜਨਮ ਉਹਨਾਂ ਦਾ ਜਿਹੜੇ ਸੰਸਾਰ ਤੇ ਨਾਮ ਜਪਦੇ ਨੇ ਤੇ ਪਰ ਉਪਕਾਰ ਕਰਦੇ ਨੇ। ਸਾਧ ਸੰਗਤ ਜੀ ਇਸ ਵਾਸਤੇ ਸੱਜਣੋ ਪਰ ਉਪਕਾਰ ਕਰੀਏ ਜਿਹਦੇ ਨਾਲ ਆਪਣਾ ਲੋਕ ਵੀ ਅਤੇ ਆਪਣਾ ਪ੍ਰਲੋਕ ਵੀ ਸਫਲ ਹੋਵੇ। ਇੱਥੇ ਦਾਸ ਆਈ ਸਾਸੂ ਜੀਆਂ ਆਖਦਾ, ਗੁਰੂ ਘਰ ਦੇ ਸਿੱਖ ਸੇਵਕ ਸਰਦਾਰ ਜਸਪਿੰਦਰ ਸਿੰਘ ਜੀ ਸਾਧ ਸੰਗਤ ਜੀ ਸਹਿਤ ਪਰਿਵਾਰ ਦਾ ਧੰਨਵਾਦ ਕਰਦਾ ਇਹਣੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਆਪਣੀ ਸਾਧ ਸੰਗਤ ਦਾ ਦਰਸ਼ਨ ਮੇਲਾ ਕਰਵਾਇਆ। ਕਈ ਤਰੁੱਟੀਆਂ ਰਹਿ ਜਾਂਦੀਆਂ ਨੇ ਸਾਧ ਸੰਗਤ ਜੀ, ਗੁਰੂ ਕਾ ਜਸ ਸਮੁੰਦਰ ਦੇ ਨਹੀਂ ਆਈਆਂ ਸਾਧ ਸੰਗਤ ਜੀ, ਇਹਦਾ ਕੋਈ ਅੰਤ ਨਹੀਂ ਗੁਰੂ ਦੇ ਪਿਆਰ। ਗੁਰੂ ਕਾ ਜਸ ਮਿਸ਼ਰੀ ਦਾ ਪਹਾੜ ਹੈ ਸਾਧ ਸੰਗਤ ਜੀ, ਜਿਸ ਪਾਸਿਓਂ ਖਾਣ ਲੱਗ ਪਈ ਮਿੱਠਾ ਹੀ ਮਿੱਠਾ ਗੁਰੂ ਦੇ ਪਿਆਰੇ ਹੋ। ਇਸ ਵਾਸਤੇ ਵਧੀਆ ਤੋਂ ਵਧੀਆ ਖਾਇਆ ਕਰੋ, ਵਧੀਆ ਤੋਂ ਵਧੀਆ ਹੰਡਾਇਆ ਕਰੋ, ਵਧੀਆ ਤੋਂ ਵਧੀਆ ਸੁੱਖ ਲਵੋ, ਪਰ ਗੁਰੂ ਨਾਲ ਜੁੜੇ ਰਹੋ। ਸਾਧ ਸੰਗਤ ਜੀ ਸਤਸੰਗ ਨਾਲ ਜੁੜੇ ਰਹੋ ਗੁਰੂ ਦੇ ਪਿਆਰੇ ਹੋ, ਨਾਮ ਦਾਨ ਇਸ਼ਨਾਨ ਪਰ ਉਪਕਾਰ ਨਾਲ ਜੁੜੇ ਰਹੋ ਗੁਰੂ ਦੇ ਪਿਆਰੇ ਹੋ, ਫਿਰ ਸਾਰੇ ਸਫਲ ਨੇ ਸਾਧ ਸੰਗਤ ਜੀ ਸਾਰੇ ਸਫਲ ਨੇ। ਅਤੇ ਜੇ ਗੁਰੂ ਨੂੰ ਛੱਡ ਦਿੱਤਾ, ਨਾਮ ਬਾਣੀ ਨੂੰ ਛੱਡ ਦਿੱਤਾ, ਸੇਵਾ ਸੁਣ ਸਤਸੰਗ ਨੂੰ ਛੱਡ ਦਿੱਤਾ ਅਤੇ ਸੰਸਾਰ ਦੀ ਮਾਇਆ ਮਗਰ ਲੱਗੇ ਭੱਜਣ, ਸਾਰੇ ਵਿਅਰਥ ਨੇ ਸਾਧ ਸੰਗਤ, ਕਿਸੇ ਵੀ ਕੰਮ ਨੂੰ ਨਾ ਗੁਰੂ ਦੇ ਪਿਆਰੇ ਹੋ। ਇਸ ਵਾਸਤੇ ਤਗੜੇ ਹੋ ਕੇ ਸਿਮਰਨ ਕਰਿਆ ਕਰੋ, ਨਾਮ ਜਪਿਆ ਕਰੋ, ਉਸ ਪਰਮੇਸ਼ਰ ਨਾਲ ਜੁੜੇ ਰਹੀਏ, ਸਤਿਗੁਰ ਨਾਲ ਜੁੜੇ ਰਹੀਏ, ਜਿਹਦੇ ਨਾਲ ਆਪਣਾ ਲੋਕ ਅਤੇ ਆਪਣਾ ਪ੍ਰਲੋਕ ਸਫਲ ਹੋਵੇ। ਇਹਨਾਂ ਅਰਦਾਸ ਕਹਿੰਦਾ ਅਰਦਾਸ ਆਈ ਸਾਸੂ ਜੀਆਂ ਆਖਦਾ, ਸਭ ਮਾਈ ਭਾਈ ਇਸ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਪ੍ਰੇਮ ਸਤਿਕਾਰ ਨਾਲ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।